SS ਟੈਲੀਵਿਜ਼ਨ ਤੇ ਸਾਰੇ ਦਰਸ਼ਕਾਂ ਦਾ ਹਾਰਦਿਕ ਨਿੱਘਾ ਸਵਾਗਤ ਕਰਦੇ ਹਾਂ ਤੇ ਇਸ ਦੇ ਨਾਲ ਹੀ ਰੇਡੀਓ ਸੁਰ ਸਾਗਰ ਤੇ ਵੀ ਭਖਦੇ ਮਸਲੇ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਸਾਡੇ ਸਾਰੇ ਸਰੋਤੇ ਤੇ ਦਰਸ਼ਕ ਥੋੜ੍ਹਾ ਜਿਹਾ ਅਸੀਂ ਖਿਮਾ ਜਾਚਨਾ ਕਰਦੇ ਹਾਂ ਜੀ ਭਈ ਆਵਾਜ਼ ਦੀ ਸਮੱਸਿਆ ਆਉਣ ਕਰਕੇ ਸਾਨੂੰ ਇਹ ਬ੍ਰੇਕ ਲੈਣੀ ਪਈ ਤੇ ਬ੍ਰੇਕ ਵੀ ਥੋੜ੍ਹੀ ਲੰਬੀ ਹੋ ਗਈ। ਹੁਣ ਅਸੀਂ ਕੋਸ਼ਿਸ਼ ਕਰਾਂਗੇ ਭਈ ਇਹ ਪ੍ਰੋਗਰਾਮ ਤੁਹਾਡੀ ਸੇਵਾ ਦੇ ਵਿੱਚ ਬਿਨਾਂ ਕਿਸੇ ਇੰਟਰਪਸ਼ਨ ਤੋਂ ਜੋ ਹੈ ਇਹ ਜਾਰੀ ਰੱਖਿਆ ਜਾਵੇ। ਤੇ ਇਸ਼ੂਜ਼ ਸਾਡੇ ਕੋਲ ਕਾਫੀ ਹਨ ਅੱਜ ਦੇ ਪ੍ਰੋਗਰਾਮ ਦੇ ਵਿੱਚ, ਜਿਸ ਤਰ੍ਹਾਂ ਕਿ ਅਸੀਂ ਥੋੜ੍ਹੀ ਜਿਹੀ ਪ੍ਰੋਗਰਾਮ ਦੇ ਸ਼ੁਰੂ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ ਪਰ ਸ਼ਾਇਦ ਸਾਰੇ ਦਰਸ਼ਕਾਂ ਤੱਕ ਸਰੋਤਿਆਂ ਤੱਕ ਆਵਾਜ਼ ਨਹੀਂ ਜਾ ਸਕੀ। ਪਰ ਅੱਜ ਦੇ ਇਸ ਪ੍ਰੋਗਰਾਮ ਦਾ ਮਹੱਤਵ ਇਸ ਕਰਕੇ ਕੁਛ ਜ਼ਿਆਦਾ ਕਿ ਅਸੀਂ ਸਕੂਲਾਂ ਨਾਲ ਸੰਬੰਧਿਤ ਲਗਭਗ ਸਾਰੇ ਇਸ਼ੂਜ਼ ਜੋ ਹਨ ਉਹ ਡਿਸਕਸ ਕਰਨ ਦੇ ਲਈ ਇਸ ਪ੍ਰੋਗਰਾਮ ਨੂੰ ਵਿਸ਼ੇਸ਼ ਤੌਰ 'ਤੇ ਉਲੀਕਿਆ, ਜਿਸ ਦੇ ਵਿੱਚ ਕਿ ਪੀਲ ਡਿਸਟ੍ਰਿਕਟ ਸਕੂਲ ਬੋਰਡ ਤੋਂ 3 ਟਰਸਟੀ ਇਲੈਕਟਡ, ਜਿਨ੍ਹਾਂ ਨੂੰ ਕਿ ਹੁਣੇ ਤੁਸੀਂ 27 ਅਕਤੂਬਰ ਨੂੰ ਜਿਹੜੀ ਇਲੈਕਸ਼ਨ ਹੋਈ ਸੀ ਉਸ ਦੇ ਵਿੱਚ ਚੁਣਿਆ ਸੀਗਾ ਅਤੇ ਚੁਣ ਕੇ ਉਹਨਾਂ ਨੇ ਆਪਣੀਆਂ ਜੋ ਡਿਊਟੀਜ਼ ਆਰੰਭ ਕੀਤੀਆਂ ਨੇ। ਸੋ ਹੁਣ ਇਹ 8-10 ਹਫ਼ਤੇ ਦੀ ਡਿਊਟੀ ਤੋਂ ਬਾਅਦ ਕਾਫੀ ਰਵਾਂ ਹੋ ਰਹੇ ਨੇ, ਹੌਲੀ ਹੌਲੀ ਇਹਨਾਂ ਨੂੰ ਆਪਣੇ ਕੰਮ ਸਮਝਾ ਰਹੇ ਨੇ ਅਤੇ ਕੀ ਕੁਝ ਇਹ ਆਪਣੀਆਂ ਜ਼ਿੰਮੇਵਾਰੀਆਂ ਦੇ ਤਹਿਤ ਕਰ ਰਹੇ ਹਨ, ਇਸ ਦੇ ਬਾਰੇ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ। 3 ਸਕੂਲ ਟਰਸਟੀ ਬਰੈਂਪਟਨ ਤੋਂ 5 ਸਕੂਲ ਟਰਸਟੀ ਚੁਣੇ ਜਾਂਦੇ ਹਨ ਅਤੇ ਉਹਨਾਂ ਦੇ ਵਿੱਚੋਂ 3 ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹਨ। ਸੋ ਸਭ ਤੋਂ ਪਹਿਲਾਂ ਤਾਂ ਸਾਡੇ ਕੋਲ ਪ੍ਰੋਗਰਾਮ ਦੇ ਵਿੱਚ ਵਾਰਡ ਨੰਬਰ 3 ਅਤੇ 4 ਤੋਂ ਕੈਥੀ ਮੈਕਡੋਨਲਡ ਹਨ। ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਵੈਲਕਮ ਕੈਥੀ। ਵੈਲਕਮ, ਥੈਂਕ ਯੂ ਫॉर ਹੈਵਿੰਗ ਮੀ। ਥੈਂਕ ਯੂ ਸੋ ਮਚ ਕੈਥੀ। ਐਂਡ ਕੈਥੀ ਦੇ ਸੱਜੇ ਹੱਥ ਤੁਸੀਂ ਬੈਠੇ ਦੇਖ ਰਹੇ ਹੋ ਕੈਰੀ ਐਂਡਰਿਊਜ਼, ਇਹ ਵਾਰਡ 7 ਅਤੇ 8 ਤੋਂ ਸਕੂਲ ਟਰਸਟੀ ਹਨ। ਕੈਰੀ, ਵੈਲਕਮ ਟੂ ਦ ਸ਼ੋ। ਥੈਂਕ ਯੂ ਵੈਰੀ ਮਚ। ਅਤੇ ਇਹਨਾਂ ਦੇ ਨਾਲ ਹੀ ਸਾਡੇ ਕੋਲ ਪ੍ਰੋਗਰਾਮ ਦੇ ਵਿੱਚ ਹਨ ਵਾਰਡ 9 ਅਤੇ 10 ਤੋਂ, ਜਿਨ੍ਹਾਂ 'ਤੇ ਕਿ ਸਾਨੂੰ ਥੋੜ੍ਹਾ ਸਪੈਸ਼ਲ ਮਾਣ ਹੈ ਕਿਉਂਕਿ ਇਹ ਸਾਡੇ ਵਿੱਚੋਂ ਹਨ ਅਤੇ ਸਾਨੂੰ ਥੋੜ੍ਹਾ ਜਿਹਾ ਇਸ ਕਰਕੇ ਹੈ ਜਿੱਥੇ ਸਾਰਿਆਂ ਦੀ ਗੱਲ ਕਰਦੇ ਹੋਣਗੇ ਵਾਰਡ 9 ਅਤੇ 10 ਦੇ ਵਿੱਚ, ਅਤੇ ਸਾਰੇ ਬਰੈਂਪਟਨ ਵਾਸੀ, ਪੀਲ ਰੀਜਨ ਹੀ ਨਹੀਂ ਪੂਰੇ GTA ਵਾਸੀ ਸ਼ਾਇਦ ਜੇ ਉਹਨਾਂ ਨੂੰ ਸਕੂਲਾਂ ਦੇ ਨਾਲ ਸੰਬੰਧਿਤ ਕੋਈ ਸਮੱਸਿਆ ਹੋਵੇ ਤਾਂ ਉਹ ਹਰਕੀਰਤ ਸਿੰਘ ਵੱਲ ਦੇਖਦੇ ਹੋਣਗੇ ਕਿਉਂਕਿ ਸਾਡੇ ਆਪਣੇ ਹਨ। ਹਰਕੀਰਤ ਸਿੰਘ ਜੀ, ਤੁਹਾਡਾ ਵੀ ਸਵਾਗਤ ਹੈ। ਮਿਹਰਬਾਨੀ ਸਤਪਾਲ ਭਾਜੀ, ਤੁਸੀਂ ਮੌਕਾ ਦਿੱਤਾ ਮੈਨੂੰ ਅਤੇ ਮੇਰੇ ਕਾਲੀਗਸ ਨੂੰ ਬੋਲਣ ਵਾਸਤੇ, ਅਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ SS TV ਦੇਖਣ ਵਾਲੇ ਦਰਸ਼ਕਾਂ ਨੂੰ। ਜੀ ਆਇਆਂ ਨੂੰ ਜੀ, ਬਹੁਤ ਬਹੁਤ ਧੰਨਵਾਦ। ਅਤੇ ਲਓ ਜੀ, ਇਹ ਹਨ 3 ਸਕੂਲ ਟਰਸਟੀ ਤੁਹਾਡੇ ਵੱਲੋਂ ਆਪਣੇ ਚੁਣੇ ਹੋਏ ਅਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹਨ। ਇਹਨਾਂ ਦੇ ਨਾਲ ਅਸੀਂ ਕੁਝ ਇਸ਼ੂਜ਼ ਜਿਹੜੇ ਆ 1 ਬਾਈ 1 ਵਿਚਾਰਨ ਦੀ ਕੋਸ਼ਿਸ਼ ਕਰਾਂਗੇ, ਭਾਵੇਂ ਉਹ ਯੂਨੀਫਾਰਮ ਦੀ ਗੱਲ ਹੋਵੇ, ਭਾਵੇਂ ਉਹ ਹਾਂਜੀ ਪੀਲ ਰੀਜਨ ਦੇ ਵਿੱਚ ਐਜੂਕੇਸ਼ਨ ਕੁਆਲਿਟੀ ਦੀ ਗੱਲ ਹੋਵੇ, ਤੁਸੀਂ ਬੱਸ ਸਰਵਿਸ ਦੀ ਗੱਲ ਕਰਦੇ ਹੋ, ਤੁਸੀਂ ਪੋਰਟੇਬਲਸ ਦੀ ਗੱਲ ਕਰਦੇ ਹੋ, ਤੁਸੀਂ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਉਹ ਲੈ ਕੇ ਆਉਂਦੇ ਹੋ, ਭਾਵੇਂ ਬੁਲਿੰਗ ਦੀ ਗੱਲ ਹੋਵੇ, ਨਸ਼ਿਆਂ ਦੀ ਡਰੱਗਸ ਦੀ ਗੱਲ ਹੋਵੇ, ਇਹ ਸਾਰਾ ਕੁਝ। ਅਤੇ ਇਸ ਦੇ ਨਾਲ ਹੀ ਜੋ ਨਵਾਂ ਕਰਿਕੂਲਮ ਆ ਰਿਹਾ ਉਸ ਦੇ ਬਾਰੇ ਵੀ ਇਹਨਾਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਕਿ ਸਭ ਤੋਂ ਪਹਿਲਾਂ ਹਰਕੀਰਤ ਜੀ ਤੋਂ ਪੁੱਛਦੇ ਹਾਂ ਭਈ 27 ਅਕਤੂਬਰ ਨੂੰ ਇਲੈਕਸ਼ਨ ਹੋਈ ਸੀ, 1 ਦਸੰਬਰ ਨੂੰ ਓਥ ਲੈਣ ਤੋਂ ਬਾਅਦ ਇਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਸੰਭਾਲੀਆਂ ਅਤੇ ਉਸ ਤੋਂ ਬਾਅਦ ਅੱਜ 15 ਫਰਵਰੀ ਹੋ ਗਈ ਆ। ਸੋ 2.5 ਮਹੀਨੇ ਦਾ ਇਹ ਸਫ਼ਰ ਕਿਸ ਤਰ੍ਹਾਂ ਲੱਗ ਰਿਹਾ ਜੀ ਸਕੂਲ ਟਰਸਟੀ ਦੇ ਤੌਰ 'ਤੇ ਕੰਮ ਕਰਦੇ ਹੋ? ਭਾਜੀ ਵਧੀਆ ਲੱਗ ਰਿਹਾ, ਪਰ ਇਹ ਜ਼ਰੂਰ ਹੈ ਕਿ ਕਾਫੀ ਕੰਪਲੈਕਸ ਆ। ਜਿਹੜਾ ਵੱਡਾ ਸਿਸਟਮ ਆ, $1.2 ਬਿਲੀਅਨ ਦਾ ਆਪਰੇਟਿੰਗ ਬਜਟ ਆ, ਅਤੇ ਨਾਲ ਦੀ ਨਾਲ ਮੀਟਿੰਗਸ ਕਿੱਦਾਂ ਚੱਲਦੇ ਆ, ਕਿੱਦਾਂ ਸੈਪਰੇਸ਼ਨ ਹੁੰਦੀ ਹੈ ਕਮੇਟੀਆਂ ਦੀ, ਸਾਰਾ ਕੁਛ। ਮੈਨੂੰ ਜਦੋਂ ਮੈਂ ਪਹਿਲੇ ਦਿਨ ਆਇਆ ਉਹਨੇ 2 ਬਾਈਂਡਰ ਦਿੱਤੇ ਨੇ ਸੋ ਉਹ ਪੜ੍ਹਨੇ ਬਾਈਲਾਜ਼ ਕੀ ਆ ਹੈ ਨਾ ਹੌਲੀ ਹੌਲੀ, ਪਰ ਮੇਰੇ ਕੋਲ ਸਪੋਰਟ ਬਹੁਤ ਆ, ਹੋਰ ਟਰਸਟੀਜ਼ ਕਾਫੀ ਸਪੋਰਟ ਕਰਦੇ ਆ, ਮੈਂਟਰਸ਼ਿਪ ਵੀ ਹੋ ਰਹੀ ਆ ਉੱਥੇ, ਅਤੇ ਨਾਲ ਦੀ ਨਾਲ ਕਮਿਊਨਿਟੀ ਨੇ ਵੀ ਬਹੁਤ ਸਹਿਯੋਗ ਦਿੱਤਾ। ਸੋ ਠੀਕ ਹੈ ਜੀ। ਔਰ ਮੈਨੂੰ ਪਤਾ ਜੀ ਵੀ ਜੇ ਇਸ ਕਿਸਮ ਦੇ ਮਿਹਨਤੀ ਨੌਜਵਾਨ ਸਾਡੇ ਕੋਲ ਹੋਣ ਹਾਂਜੀ, ਅਤੇ ਫਿਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਤਰ੍ਹਾਂ ਵੀ ਘਬਰਾਉਣ ਦੀ ਲੋੜ ਹੈ। ਜਿੰਨਾ ਕੁ ਮੈਨੂੰ ਜਾਣਨ ਦਾ ਮੌਕਾ ਮਿਲਿਆ ਹਰਕੀਰਤ ਸਿੰਘ ਹੁਣਾਂ ਨੂੰ, ਜਿਸ ਤਰ੍ਹਾਂ ਮੈਂ ਦੇਖਦਾ ਵੀ ਕਿ ਇਸ ਤਰ੍ਹਾਂ ਸ਼ਿੱਦਤ ਦੇ ਨਾਲ ਇਹ ਹਾਰਡ ਵਰਕ ਕਰਦੇ ਆ ਰੋਜ਼ਾਨਾ ਹੀ ਹਾਂਜੀ ਸਕੂਲ ਟਰਸਟੀ ਦੇ ਤੌਰ 'ਤੇ, ਅਤੇ ਮੈਨੂੰ ਲੱਗਦਾ ਕਿ ਇਹ ਨੌਜਵਾਨ ਕਾਫੀ ਮਿਹਨਤ ਦੇ ਨਾਲ ਆਪਣੇ ਏਰੀਆ ਨੂੰ ਹੀ ਨਹੀਂ ਸਗੋਂ ਜਿੱਥੋਂ ਕਿਤੋਂ ਵੀ ਇਹਨੂੰ ਕਾਲਸ ਆਉਣਗੀਆਂ ਅਤੇ ਬੜੇ ਮਾਣ ਦੇ ਨਾਲ ਇਹ ਆਪਣਾ ਇਸੇ ਤਰੀਕੇ ਦੇ ਨਾਲ ਸਰਵ ਕਰਨਾ ਜਾਰੀ ਰੱਖੇਗਾ। ਕੈਰੀ ਐਂਡਰਿਊਜ਼, ਇਹਨਾਂ ਨੇ ਵੀ ਇਹਨਾਂ ਦੇ ਨਾਲ ਹੀ ਆਪਣੀ ਨਵੀਂ ਜੌਬ ਆਰੰਭ ਕੀਤੀ, ਵਾਰਡ 7 ਅਤੇ 8 ਤੋਂ ਇਲੈਕਟਡ। ਸੋ ਹਾਊ ਇਜ਼ ਇਟ ਗੋਇੰਗ ਕੈਰੀ? So far, it's going very well. It's a lot of learning to do. We have a lot of orientation at the board, but the most important thing right now is learning the role of a trustee and getting out to the schools. I have about 30 schools, so just getting out into the community, into the schools, meeting the principals. ਵੈਰੀ ਗੁੱਡ। ਸੋ ਲੋ ਜੀ, ਇਹਨਾਂ ਤਿੰਨਾਂ ਹੀ ਸਕੂਲ ਟਰਸਟੀਜ਼ ਦੀ ਇੱਕ ਸਪੈਸ਼ਲਿਟੀ ਇਹ ਆ ਵੀ ਇਹ ਤਿੰਨੇ ਹੀ ਨਵੇਂ ਪਹਿਲੀ ਵਾਰ ਚੋਣ ਹੋਏ ਜਿਹੜੇ ਬਰੈਂਪਟਨ ਦੇ ਵਿੱਚੋਂ ਹਨ ਜੀ। ਵੋਟਰਸ ਨੇ ਆਪਣੀ ਮਰਜ਼ੀ ਦੇ ਨਾਲ ਇਹ ਸਕੂਲ ਟਰਸਟੀ ਚੁਣੇ ਨੇ। ਵਾਰਡ 9 ਅਤੇ 10 ਦੇ ਵਿੱਚੋਂ ਹਰਕੀਰਤ ਸਿੰਘ, ਵਾਰਡ 7 ਅਤੇ 8 ਦੇ ਵਿੱਚੋਂ ਕੈਰੀ ਐਂਡਰਿਊਜ਼, ਅਤੇ ਵਾਰਡ 3 ਅਤੇ 4 ਦੇ ਵਿੱਚੋਂ ਕੈਥੀ ਮੈਕਡੋਨਲਡਸ। ਹਾਊ ਇਜ਼ ਇਟ ਗੋਇੰਗ ਵਿਦ ਯੂ? Oh, it's wonderful. I'm enjoying. I'm having the time of my life.
I would say the most interesting part for me is actually going into the schools and meeting the administration as well as the children and actually getting hands-on experience is what actually it takes to make the school work. As well as Kerry mentioned, the learning curve is quite steep. So we all come to the table with different backgrounds and just getting a lot of training and getting up to speed and all the different initiatives on the board and the inner workings of the board. So did you expect that? What's coming now on your way before the election, or there are surprises? No, there are no surprises. I expected it, Okay. and I didn't realize how much fun I'd have doing it. Okay. I really am passionate about our young people and about education and contributing to making the system better for our children. Any surprises, Carrie, for you? No, not at all. It's just I feel very lucky to have the job that I do, and very excited about it, and really, really enjoying it so far. Alright, so ਲੋ ਜੀ ਫਿਰ ਕਾਫੀ ਖੁਸ਼ ਨੇ ਔਰ ਹੌਸਲੇ ਵਿੱਚ ਨੇ ਔਰ ਪੂਰੇ ਜੋਸ਼ ਦੇ ਵਿੱਚ ਹਨ ਔਰ ਮੈਂ ਸਮਝਦਾ ਜੀ ਵੀ ਮੌਕਾ ਦਿੱਤਾ ਤੁਸੀਂ ਸਾਰਿਆਂ ਨੇ ਆਪ ਵੋਟਾਂ ਪਾ ਕੇ ਇਹਨਾਂ ਨੂੰ ਚੁਣਿਆ ਹੈ, ਇਲੈਕਟ ਕੀਤਾ ਹੈ। ਸੋ ਅੱਜ ਜਿੱਥੇ ਤੁਹਾਡਾ ਧੰਨਵਾਦ ਵੀ ਕਰ ਰਹੇ ਹਨ, ਪ੍ਰੋਗਰਾਮ ਦੇ ਵਿੱਚ ਆਏ ਹਨ, ਤੁਹਾਡੇ ਇਸ਼ੂਜ਼ ਸੁਣਨ ਆਏ ਨੇ ਤੇ ਕਾਫੀ ਕੁਝ ਜਿਹੜੇ ਇਸ਼ੂਜ਼ ਚੱਲ ਹੀ ਰਹੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ 1 by 1 ਇਹਨਾਂ ਨੂੰ ਜੋ ਹੈ ਤੁਹਾਡੇ ਸੇਵਾ ਦੇ ਵਿੱਚ ਪੇਸ਼ ਕਰਕੇ ਇਹਨਾਂ ਦੇ ਕੋਲੋਂ ਜਵਾਬ ਲਏ ਜਾਣ। ਰੇਡੀਓ ਦੇ ਨਾਲ ਹਾਂਜੀ ਟੈਲੀਵਿਜ਼ਨ ਤੇ ਸਾਡੇ ਦਰਸ਼ਕ ਦੂਰ ਤੱਕ ਜੁੜੇ ਹੋਏ ਨੇ, ਪ੍ਰੋਗਰਾਮ ਆਈ ਰੇਡੀਓ ਦੇ ਮਾਧਿਅਮ ਦੇ ਨਾਲ ਵੀ ਤੁਸੀਂ ਜੁੜੇ ਹੋਏ ਹੋਵੋਗੇ। ਅੱਗੇ ਚੱਲ ਕੇ ਜੇ ਤੁਸੀਂ ਇਹਨਾਂ ਨੂੰ ਕੋਈ ਵੀ ਗੱਲਬਾਤ ਕਰਨੀ ਹੋਈ ਪ੍ਰੋਗਰਾਮ ਦੇ ਵਿੱਚ ਤਾਂ 416 640 0200 ਟੈਲੀਫੋਨ ਨੰਬਰ ਰਹੇਗਾ। ਹਰਕੀਰਤ ਹੋਣਾ ਦੀ ਅਸੀਂ ਮਦਦ ਲਵਾਂਗੇ ਕਿਉਂਕਿ ਕੈਰੀ ਹੋਣਾ ਨੇ ਕੈਥੀ ਨੇ ਇਹਨਾਂ ਨੇ ਅੰਗਰੇਜ਼ੀ 'ਚ ਗੱਲ ਕਰਨੀ ਆ, ਹਰਕੀਰਤ ਇਹਨਾਂ ਨੇ ਪੰਜਾਬੀ ਦੇ ਵਿੱਚ ਵੀ ਕਰਨਗੇ, ਅੰਗਰੇਜ਼ੀ ਦੇ ਵਿੱਚ ਵੀ ਗੱਲ ਕਰਨਗੇ। ਇਸੇ ਥੋੜ੍ਹਾ ਜਿਹਾ ਅਸੀਂ ਇਹ ਪੰਜਾਬੀ ਅੰਗਰੇਜ਼ੀ ਦਾ ਬਲੈਂਡ ਬਣਾ ਕੇ ਪ੍ਰੋਗਰਾਮ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਾਰੀ ਰੱਖਾਂਗੇ। ਪਹਿਲਾ ਇਸ਼ੂ ਹਰਕੀਰਤ ਜੋ ਅਸੀਂ ਵਿਚਾਰਨਾ ਚਾਹੁੰਦੇ ਹਾਂ ਪ੍ਰੋਗਰਾਮ ਦੇ ਵਿੱਚ ਉਹ ਹੈ ਯੂਨੀਫਾਰਮ ਦਾ ਇਸ਼ੂ। ਬਹੁਤ ਵੱਡੀ ਤਾਦਾਦ ਦੇ ਵਿੱਚ ਜੋ ਪੇਰੈਂਟਸ ਹਨ, ਖਾਸ ਤੌਰ 'ਤੇ ਇਮੀਗ੍ਰੈਂਟ ਪਾਪੂਲੇਸ਼ਨ ਦੇ ਵਿੱਚ ਪੀਲ ਰੀਜਨ ਦੇ ਵਿੱਚ ਬੜੀ ਵੱਡੀ ਡਿਮਾਂਡ ਹੈ ਕਿ ਯੂਨੀਫਾਰਮ ਹੋਣੀ ਚਾਹੀਦੀ ਹੈ। ਸੋ ਥੋੜ੍ਹਾ ਜਿਹਾ ਇਹ ਇਸ਼ੂ ਜਦੋਂ ਕਦੇ ਤੁਸੀਂ ਸਕੂਲ ਟਰਸਟੀ ਚੁਣ ਹੋਏ ਹੋ ਤੁਹਾਡੇ ਧਿਆਨ ਦੇ ਵਿੱਚ ਆਇਆ ਤੇ ਕਿੰਨਾ ਕੁ ਤੁਹਾਨੂੰ ਇਹ ਅਰਜੈਂਟ ਲੱਗਦਾ? ਜਦੋਂ ਪਹਿਲਾਂ ਮੈਂ ਕਹਿ ਲਓ ਕੰਫਰਟੇਬਲ ਪੂਰਾ ਮੈਨੂੰ ਪਤਾ ਨਹੀਂ ਸੀਗਾ ਮੈਂ ਕਿੱਥੇ ਸਟੈਂਡ ਕਰਦਾ ਕਿਉਂਕਿ ਮੇਰਾ ਜਨਮ ਇੱਥੇ ਹੋਇਆ ਆ। ਆਪਾਂ ਥੋੜ੍ਹਾ ਜਿਹਾ ਯੂਨੀਫਾਰਮਸ ਦੇ ਨਾਲ ਇੰਨਾ ਲਾਈਕ ਨਹੀਂ ਕਰਦੇ ਹੁੰਦੇ ਸੀਗੇ, ਠੀਕ ਹੈ ਜੀ, ਪਰ ਮਾਪਿਆਂ ਨੇ ਓਵਰਵੈਲਮਿੰਗ ਸਪੋਰਟ ਹੈਗੀ ਆ। ਠੀਕ ਹੈ ਜੀ। ਪਰ ਇਨੀ ਟਰਾਇਲ ਪੀਰੀਅਡ ਕੀਤਾ ਸੀਗਾ ਸੈਂਟਰਲ ਪੀਐਲ ਸਕੂਲ ਦੇ ਵਿੱਚ ਤੇ ਉੱਥੇ ਬਹੁਤ ਸਕਸੈਸ ਹੋਇਆ ਤੇ ਜਿਹੜੇ ਨੌਜਵਾਨ ਵੀ ਉੱਥੇ ਜਾਂਦੇ ਉਹ ਵੀ ਕਹਿੰਦੇ ਵਧੀਆ ਆ। ਸੋ ਪਹਿਲਾਂ ਅਪਰੂਵਲ ਰੇਟਿੰਗ ਨੌਜਵਾਨਾਂ ਦੀ ਹੁੰਦੀ ਸੀਗੀ ਮੈਨੂੰ ਲੱਗਦਾ ਲੋ 20s ਦੇ ਵਿੱਚ, ਤੇ ਜਦੋਂ ਉਹਨੇ ਕੀਤਾ 1 ਸਾਲ ਲਈ ਉਹਨੇ ਯੂਨੀਫਾਰਮਸ ਲਏ ਉਹਨਾਂ ਦੀ ਵੀ ਅਪਰੂਵਲ ਬਹੁਤ ਗਈ ਆ। ਸੋ ਮੇਰਾ ਵੀ ਕਹਿ ਲਓ ਮੈਂ ਵੀ ਇਹਦੇ ਪਿੱਛੇ ਆ, ਹੁਣ ਮੇਰਾ ਸਪੋਰਟ ਕਰਦਾ। ਇਨੀ ਪਾਲਿਸੀ ਰਿਵਿਊ ਕਰਨੀ ਆ 2 ਮਹੀਨਿਆਂ ਦੇ ਵਿੱਚ ਤੇ ਉੱਥੇ ਰਿਵੀਜ਼ਨ ਦੇ ਵਿੱਚ ਉਹ ਚਾਹੁੰਦੇ ਆ ਸੌਖਾ ਬਣਾਉਣੇ ਨੂੰ, ਹੋਰ ਸਕੂਲ ਫਿਰ ਉਹ ਵੀ ਇੰਪਲੀਮੈਂਟ ਕਰ ਸਕਦੇ ਆ ਤੇ ਮੈਂ ਜ਼ਰੂਰ ਇਸ ਇਨੀਸ਼ੀਏਟਿਵ ਨੂੰ ਸਪੋਰਟ ਕਰੂੰਗਾ। ਆਲਰਾਈਟ, ਤੇ ਇਸ ਸੇਫ ਸਕੂਲ ਪਾਲਿਸੀ ਦਾ ਜੋ ਸੈਕਸ਼ਨ 48 ਹੈ ਇਹਦੇ ਬਾਰੇ ਦੱਸ ਦਿਓ ਥੋੜ੍ਹਾ ਜਿਹਾ ਲੋਕਾਂ ਨੂੰ। ਇਹਦੇ ਵਿੱਚ ਅਪਰੂਵਲ ਰੇਟਿੰਗ 60% ਚਾਹੀਦੀ ਆ, ਪਰ ਪੇਰੈਂਟਸ ਦੀ ਤੇ ਪ੍ਰੋਬਲਮ ਉਦੋਂ ਆਉਂਦੀ ਹੈ ਸਾਰੇ ਸਰਵੇਜ਼ ਵਾਪਸ ਨਹੀਂ ਦਿੰਦੇ ਹੈ ਨਾ, ਤੇ ਹੋਰ ਇਸ਼ੂਜ਼ ਵੀ ਇਹਦੇ ਨਾਲ ਆਉਂਦੇ ਆ। ਸੋ ਚਾਹੁੰਦੇ ਉਹਦੇ ਲਈ ਉਹ ਸੌਖਾ ਬਣਾਉਣੇ ਨੂੰ ਸਕੂਲ ਜਿਹੜੇ ਆ ਸ਼ਾਇਦ ਉਹ ਜੇ ਪ੍ਰਿੰਸੀਪਲ ਚਾਹਣ ਉਹਨਾਂ ਨੂੰ ਵੀ ਮੌਕਾ ਮਿਲ ਸਕਦਾ ਕਿ ਤੁਸੀਂ ਜ਼ਰੂਰ ਜੇ ਤੁਸੀਂ ਆਪ ਇਨੀਸ਼ੀਏਟਿਵ ਲਓਗੇ ਤੁਸੀਂ ਇੰਪਲੀਮੈਂਟ ਕਰ ਸਕਦੇ ਹੋ। Alright, Carrie, what about you? What type of feedback from the communities do you get regarding uniforms? I have received calls about school uniforms, and a lot of parents are in favor and would prefer to have school uniforms. Which, you know, and then there are excuse me, are some that, you know, it's not so popular, but as has been said that they're being piloted right now at Central Parkway School, and what I've heard is that the feedback has been very positive from the students as well as the parents. All right. So, Kathy, what do you think in Peel region especially, there are a lot of communities, parents, different type of opinions. So, what kind of feedback have you been getting from the communities regarding uniform? Well, similar, a lot of in my community, they would like uniforms. Okay. So we're anxiously awaiting for the results from the pilot project at Central Peel. Yeah. And before the board would commit to such a change, they like to make sure that, you know, they investigate thoroughly the pros and cons and see if it's a viable project to pursue. Yes, we are
getting feedback that pilot project is really very successful. And do you Indeed. think after seeing this success, is it possible to get 66% support of parents? Oh yes, I think so. Okay. Even when I first moved to Brampton 21 years ago, the cry was there, and you notice too as the demographics change that the cry is getting louder, and I hear a lot of positive results and feedback from parents, administration, and the students. And we even have principals that are inquiring already, oh, they'd like to sign up for it, but before we can proceed with other schools, we need to get the results back, officially from Central Peel. Carrie, what do you think as a school trustee or as a board whole, what you people can do to bring the uniform in Peel region? Well, we can review the information that comes back from Central Peel, obviously, and then I would support making it easier for uniforms to be implemented, and that's something that we as trustees would have to come to agreement on as well, and then make that happen moving forward. All right. So ਦੱਸ ਰਿਹਾ ਜੀ ਵੀ ਲਗਭਗ ਇਹ ਕੋਈ ਹਾਂਜੀ ਸੌਖਾ ਕੰਮ ਵੀ ਹੈ, ਲੈਜਿਸਲੇਸ਼ਨ ਵੀ ਹੈਗੀ ਹੈ, ਪਰ ਦੂਸਰੇ ਪਾਸੇ 66% ਜਿੰਨਾ ਚਿਰ ਪੇਰੈਂਟਸ ਦੀ ਸਪੋਰਟ ਨਹੀਂ ਉਹਨਾਂ ਚਿਰ ਸੰਭਵ ਨਹੀਂ। ਪਰ ਹਰਕੀਰਤ ਦੱਸੋ ਥੋੜ੍ਹਾ ਜਿਹਾ ਵੀ ਪੇਰੈਂਟਸ ਤਾਂ ਆਪਾਂ ਜਿਨ੍ਹਾਂ ਨਾਲ ਵੀ ਗੱਲ ਕਰਦੇ ਹਾਂ ਸਾਰੇ ਸਪੋਰਟ ਦੇ ਵਿੱਚ ਹੀ ਆ, ਤੇ ਫਿਰ ਲੱਗਦਾ ਤਾਂ ਨਹੀਂ ਵੀ 66% ਜਿਹੜੀ ਸਪੋਰਟ ਲੈਣੀ ਔਖੀ ਹੈ ਪੇਰੈਂਟਸ ਦੀ? ਔਖੀ ਤਾਂ ਹੈ ਨਹੀਂ, ਪਰ ਉਹ ਕਰਕੇ ਓਵਰਵੈਲਮਿੰਗ ਸਪੋਰਟ ਤਾਂ ਹੈਗੀ ਆ ਉੱਥੇ, ਪਰ ਉਹ ਕਿਸੇ ਨੂੰ ਇਨੀਸ਼ੀਏਟਿਵ ਲੈਣਾ ਕਾਫੀ ਔਖਾ ਆ, ਹੈ ਨਾ। ਅਤੇ ਜੋ ਪਾਲਿਸੀ ਰਿਵੀਜ਼ਨ ਜਦੋਂ ਹੋਣੀ ਆ ਉਹ ਚਾਹੁੰਦੇ ਆ ਬਣਾਉਣੇ ਨੂੰ, ਖਾਸ ਕਰਕੇ ਜੋ ਗੱਲ ਚੱਲ ਰਹੀ ਆ ਉਹ ਸੌਖਾ ਹੋਵੇ, ਸਰਵੇ ਦੀ ਨਾ ਲੋੜ ਹੋਵੇ, ਪਰਹੈਪਸ ਜਿਹੜਾ ਪ੍ਰਿੰਸੀਪਲ ਹੋਵੇ ਉਹ ਕਹਿ ਸਕਦਾ ਮੈਂ ਚਾਹੁੰਦੀ ਹਾਂ, ਐਂਡ ਉਹਦੇ ਹਿਸਾਬ ਨਾਲ ਆਪਾਂ ਅੱਗੇ ਜਾ ਸਕਦੇ, ਕਿਉਂਕਿ ਕਈ ਪ੍ਰਿੰਸੀਪਲ ਜਿੱਦਾਂ ਖੈਤੀ ਨੇ ਵੀ ਕਿਹਾ ਉਹ ਆਪ ਕਹਿੰਦੇ ਆ ਕਿ ਆਪਾਂ ਵੀ ਚਾਹੁੰਦੇ ਆ ਪਾਇਲਟ ਪ੍ਰੋਜੈਕਟ ਜਦੋਂ ਮੁੱਕ ਗਿਆ ਕਿ ਆਪਾਂ ਵੀ ਉਹਦਾ ਹਿੱਸਾ ਲਈਏ ਨੈਕਸਟ ਸਟੈਪ ਦੇ ਵਿੱਚ। ਸੋ ਪਰ ਮੇਨਲੀ ਮੇਨ ਇਸ਼ੂ ਸੀਗਾ ਸਾਡੇ ਨਿਆਣੇ ਕੀ ਕਹਿੰਦੇ ਆ, ਰਾਈਟ, ਕਿਉਂਕਿ ਉਹਨਾਂ ਲਈ ਵੀ ਜਦੋਂ ਸਕੂਲ ਜਾਂਦੇ ਆ ਉਹਨਾਂ ਨੂੰ ਉੱਥੇ ਕੰਫਰਟੇਬਲ ਹੋਣਾ ਚਾਹੀਦਾ ਆ, ਉਹਨਾਂ ਲਈ ਵੀ ਠੀਕ ਹੋਣਾ ਚਾਹੀਦਾ, ਰਾਈਟ। ਅਤੇ ਜੋ ਮੈਨੂੰ ਫੀਡਬੈਕ ਤੋਂ ਪਤਾ ਕਰਕੇ ਕਈ ਜਿਹੜੇ ਨਿਆਣੇ ਮੇਰੇ ਨਾਲ ਵੋਲੰਟੀਅਰ ਕਰਦੇ ਸੀਗੇ ਉੱਥੇ ਜਾਂਦੇ ਆ ਸੈਂਟਰਲ ਪੀਐਲ ਸਕੂਲ, ਅਤੇ ਉਹਨਾਂ ਦੇ ਵੀ ਵਿਊਜ਼ ਚੇਂਜ ਹੋ ਗਏ, ਅਤੇ ਮੇਰੇ ਲਈ ਉਹ ਬਿਗੈਸਟ ਥਿੰਗ ਸੀਗਾ ਜੇ ਨਿਆਣੇ ਵੀ ਚਾਹੁੰਦੇ ਆ ਫਿਰ ਮੈਨੂੰ ਕੋਈ ਸਾਨੂੰ ਮੂਵ ਕਰਨਾ ਚਾਹੀਦਾ। ਵੈਸੇ ਦੇਖਿਆ ਜਾਵੇ ਤਾਂ ਵੀ ਜੇ ਬੱਚੇ ਖੁਸ਼ ਆ, ਜੇ ਪੇਰੈਂਟਸ ਖੁਸ਼ ਆ, ਸਕੂਲ ਬੋਰਡ ਵੀ ਤਿਆਰ ਆ, ਪ੍ਰਿੰਸੀਪਲ ਵੀ ਚਾਹੁੰਦੇ ਆ, ਤੇ ਫਿਰ ਤਾਂ ਕੋਈ ਮੁਸ਼ਕਿਲ ਨਹੀਂ ਹੋਣੀ ਚਾਹੀਦੀ। ਪਰ ਇਹ 66% ਪੇਰੈਂਟਸ ਦੀ ਸਪੋਰਟ ਲੈਣ ਲਈ, ਅਪਰੂਵਲ ਲੈਣ ਦੇ ਲਈ ਕੋਈ ਸਕੂਲ ਦੀ ਜਿਹੜੀ ਕੌਂਸਲ ਆ ਉਹ ਵੀ ਰੋਲ ਪਲੇ ਕਰ ਸਕਦੀ ਹੈ? ਸਕੂਲ ਕਾਉਂਸਲ ਇਨੀਸ਼ੀਏਟਿਵ ਇਹਦਾ ਲੀਡ ਕਰ ਸਕਦਾ ਆ, ਪਰ ਇਹ ਨਹੀਂ ਮੇਰੇ ਹਿਸਾਬ ਨਾਲ ਸਹੀ ਤਰੀਕੇ ਦੇ ਨਾਲ ਕੀਤਾ ਸੀਗਾ, ਕਿਉਂਕਿ ਨਹੀਂ ਇੱਕ ਸਕੂਲ 'ਤੇ ਟੈਸਟ ਕੀਤਾ, ਡਾਟਾ ਕਲੈਕਟ ਕੀਤਾ, ਉਹ ਵੇਖਦੇ ਆ ਕਿਹੜੇ ਰਿਜ਼ਲਟਸ ਆ, ਅਤੇ ਹੁਣ ਰਿਵਿਜ਼ਨ ਆਉਣ ਵਾਲੀ ਆ 1 ਤੋਂ 2 ਮਹੀਨਿਆਂ ਦੇ ਵਿੱਚ, ਅਤੇ ਮੈਨੂੰ ਲੱਗਦਾ ਕਰਕੇ ਨਿਊਜ਼ ਪਾਜ਼ਿਟਿਵ ਆ ਰਹੀ, ਮੈਨੂੰ ਲੱਗਦਾ ਇਹਦੇ ਵਿੱਚ ਕੋਈ ਚੇਂਜਸ ਜ਼ਰੂਰ ਆ ਗਏ। Carrie, few parents actually complained in last few months that uniform is okay, but we cannot afford it. Seems a little bit expensive for few parents. Do you think is there any solution for them? Well, and that's part of what would be looked at is affordability for uniforms for students, as well as where they're purchased. Yeah. So that would definitely be something that would have to be considered because there are families that would not be able to afford the uniforms. All right. ਚਲੋ ਜੀ ਅਸੀਂ ਯੂਨੀਫਾਰਮ ਦੇ ਸਿਲਸਿਲੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਰਕੀਰਤ ਹੋਣਾ ਨੇ ਦੱਸਿਆ, ਕੈਰੀ ਹੋਣੀ ਦੱਸ ਰਹੇ ਨੇ, ਕੈਥੀ ਨੇ ਵੀ ਐਕਸਪਲੇਨ ਕੀਤਾ ਵੀ ਲਗਭਗ ਸਾਰੀਆਂ ਜਿੰਨੀਆਂ ਵੀ ਪਾਰਟੀਜ਼ ਦੇ ਵਿੱਚ ਧਿਰਾਂ ਹਨ, ਇਨਵੋਲਵ ਹਨ, ਲਗਭਗ ਐਗਰੀਮੈਂਟ ਹੈ, ਲੇਕਿਨ ਕਿ ਹੁਣ ਜਿਹੜਾ ਪਾਇਲਟ ਪ੍ਰੋਜੈਕਟ ਚੱਲ ਰਿਹਾ ਉਸ ਦੀਆਂ ਰਿਪੋਰਟਸ ਵਗੈਰਾ ਹਾਂਜੀ ਕਲੈਕਟ ਕਰਕੇ ਅਤੇ ਬਾਕੀ ਉਸ ਤੋਂ ਬਾਅਦ ਫਿਰ ਅੱਗੇ ਇਸ ਸਿਲਸਿਲੇ ਦੇ ਵਿੱਚ ਗੱਲ ਜਿਹੜੀ ਚੱਲੇਗੀ। ਅਗਲਾ ਬਰਨਿੰਗ ਪੁਆਇੰਟ ਜਿਹੜਾ ਸਾਡੀ ਇਸ ਵੇਲੇ ਸਮੁੱਚੀ ਪ੍ਰੋਵਿੰਸ ਦੇ ਵਿੱਚ ਚੱਲ ਰਿਹਾ ਔਰ ਪੋਲੀਟੀਕਲੀ ਹਾਂਜੀ ਕਾਫੀ ਇਹ ਭਖ ਵੀ ਗਿਆ ਹੈ ਇਸ਼ੂ, ਉਹ ਹੈ ਨਵਾਂ ਜਿਹੜਾ ਕਰਿਕੂਲਮ ਆ ਰਿਹਾ ਸਕੂਲਾਂ ਦੇ ਵਿੱਚ। ਕੀ ਉਹ ਕਰਿਕੂਲਮ ਹੋਣਾ, ਜਿਨ੍ਹਾਂ ਨੇ ਤਾਂ 2010 ਦੇ ਵਿੱਚ ਇਹਨੂੰ ਥੋੜ੍ਹਾ ਜਿਹਾ ਇਵੈਲੂਏਟ ਕੀਤਾ ਸੀ, ਸ਼ਾਇਦ ਉਹਨਾਂ ਨੂੰ ਪਤਾ ਹੋਵੇ, ਅਤੇ ਹਾਂਜੀ ਜਾਂ ਫਿਰ ਹੁਣ ਨਵਾਂ ਤੇ ਜੇ ਕਰਿਕੂਲਮ ਜਿਹੜਾ ਉਹ ਨਹੀਂ ਇਸ਼ੂ ਕੀਤਾ ਗਿਆ, ਪਰ ਜੋ ਕੁਝ ਸਾਡੇ ਪ੍ਰੀਮੀਅਰ ਸਾਹਿਬ ਕਹਿ ਚੁੱਕੇ ਨੇ ਕਿ ਪਹਿਲੀ ਕਲਾਸ ਤੋਂ ਨੋ ਕਹਿਣਾ ਸਿਖਾਇਆ ਜਾਊਗਾ ਬੱਚਿਆਂ ਨੂੰ, ਫਿਰ ਤੀਸਰੀ ਕਲਾਸ ਤੋਂ ਬਾਕੀ ਦਾ ਸਾਰਾ ਜਿਹੜਾ ਸਿਲਸਿਲੇਵਾਰ ਗੱਲਾਂ ਬਾਤਾਂ ਸ਼ੁਰੂ ਹੋਣੀਆਂ, ਉਹਦੀ ਕਾਫੀ ਚਰਚਾ ਪੰਜਾਬੀ ਦੇ ਵਿੱਚ ਪਹਿਲਾਂ ਵੀ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਸਮਾਗਮਾਂ ਦੇ ਵਿੱਚ ਲਗਾਤਾਰ ਹੋ ਰਹੀ ਹੈ।
ਹਰਕੀਰਤ ਹੋਣਾ ਕੋ ਥੋੜ੍ਹਾ ਜਿਹਾ ਜਾਣਦੇ ਹਾਂ ਵੀ ਪੀਲ ਡਿਸਟ੍ਰਿਕਟ ਸਕੂਲ ਬੋਰਡ ਦਾ ਸਟੈਂਡ ਕੀ ਹੈ, ਅਤੇ ਥੋੜ੍ਹਾ ਜਿਹਾ ਦੱਸ ਦਿਓ ਵੀ ਜੇ ਤੁਹਾਨੂੰ ਪਤਾ ਹੋਵੇ, ਕਿਉਂਕਿ ਤੁਸੀਂ ਇਲੈਕਟਡ ਆਫੀਸ਼ੀਅਲ ਹੋ, ਤੁਹਾਡੀ ਐਕਸੈਸ ਹੈ ਇਨਫੋਰਮੇਸ਼ਨ ਤੱਕ, ਵੀ ਨਵਾਂ ਕਰਿਕੂਲਮ ਤੁਹਾਨੂੰ ਦੇਖਣ ਦਾ ਮੌਕਾ ਮਿਲਿਆ ਵੀ ਕੀ ਆ ਰਿਹਾ? ਨਹੀਂ ਜੀ, ਮੈਨੂੰ ਮਿਲਿਆ ਨਹੀਂ ਮੌਕਾ, ਕਿ ਮੈਂ ਪੁੱਛਿਆ ਸੀਗਾ ਮਹੀਨਾ ਹੋ ਗਿਆ ਤੇ ਉਹਨਾਂ ਕੋਲ ਕੋਈ ਕਾਪੀ ਨਹੀਂ ਆਈ ਕਰਿਕੂਲਮ ਦੀ। ਪਰ ਸਾਨੂੰ ਇੰਨਾ ਜ਼ਰੂਰ ਪਤਾ, ਜਿਹੜਾ ਕੰਸਲਟੇਸ਼ਨ ਪ੍ਰੋਸੈਸ ਹੋਇਆ ਉਹਦੇ ਵਿੱਚ ਜ਼ਰੂਰ ਕੋਈ ਇਸ਼ੂਜ਼ ਸਾਨੂੰ ਲੱਗੇ ਅਪੀਲ ਬੋਰਡ ਵੱਲੋਂ। ਇੱਕ ਤਾਂ ਸੀਗਾ ਸਿਰਫ 12 ਦਿਨ ਮਾਪਿਆਂ ਨੂੰ ਮਿਲਿਆ ਸਰਵੇ ਕੰਪਲੀਟ ਕਰਨ ਨੂੰ, ਤੇ ਨਾਲ ਦੀ ਨਾਲ ਜਿਹੜੀ ਸੈਂਪਲ ਸਾਈਜ਼ ਸੀਗੀ, ਕਿਹਾ ਕਿ ਇਹਦਾ ਮਤਲਬ ਆ 4000 ਜਿਹੜੇ ਮਾਪੇ ਸੀਗੇ 2 ਮਿਲੀਅਨ ਸਟੂਡੈਂਟਸ ਦੀ ਕੰਸਲਟੇਸ਼ਨ ਦੇ ਵਿੱਚ ਸਾਡੇ ਹਿਸਾਬ ਨਾਲ ਬਹੁਤ ਘੱਟ ਸੀਗੇ। ਸੋ ਆਪਾਂ ਸਾਡੇ ਵੱਲੋਂ ਕਰਕੇ ਆਪਾਂ ਵੇਖਿਆ ਕਿੱਦਾਂ ਕੰਸਲਟੇਸ਼ਨ ਪ੍ਰੋਸੈਸ ਹੋਇਆ, ਸਾਨੂੰ ਲੱਗਿਆ ਕਿ ਆਪਾਂ ਜ਼ਰੂਰ ਉਹਨਾਂ ਨੂੰ ਦੱਸੀਏ, ਤੇ ਆਪਾਂ ਸਰਕਾਰ ਨੂੰ ਚਿੱਠੀ ਭੇਜੀ, ਆਪਾਂ ਹੋਰ ਸਕੂਲ ਬੋਰਡਾਂ ਨੂੰ ਚਿੱਠੀ ਭੇਜੀ, ਨਾਲ ਦੀ ਨਾਲ ਲੋਕਲ MPPs ਨੂੰ ਭੇਜੀ, ਤੇ ਆਪਾਂ ਸਿਰਫ ਇਕੱਲੇ ਹੀ ਸਕੂਲ ਬੋਰਡ ਸੀਗੇ ਜਿਨ੍ਹਾਂ ਨੇ ਇੱਦਾਂ ਕੋਈ ਇਨੀਸ਼ੀਏਟਿਵ ਲਿਆ। ਠੀਕ ਹੈ ਜੀ, ਇਹ ਹੈ 2 ਪੇਜਸ ਦੀ ਚਿੱਠੀ ਜਿਹੜੀ ਇਹਨਾਂ ਨੇ ਸਾਨੂੰ ਕਾਪੀ ਇੱਕ ਦਿੱਤੀ ਹੈ, ਕੈਰੀ ਐਂਡਰਿਊਜ਼ ਨੇ। ਇਹ 2 ਪੇਜਸ ਦੀ ਚਿੱਠੀ ਜਿਹੜੀ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵੱਲੋਂ 27 ਜਨਵਰੀ ਨੂੰ ਸਾਡੀ ਪ੍ਰੋਵਿੰਸ ਦੇ ਐਜੂਕੇਸ਼ਨ ਮਿਨਿਸਟਰ ਨੂੰ ਲਿਖੀ ਗਈ, ਇਸ ਦੇ ਨਾਲ ਹੀ MPPs ਨੂੰ ਦਿੱਤੀ ਗਈ। ਪਰ ਇਹਨਾਂ ਨੇ ਕਿਹਾ ਵੀ ਹੋਰ ਕਿਸੇ ਸਕੂਲ ਬੋਰਡ ਨੇ ਕੁਛ ਨਹੀਂ ਕੀਤਾ। ਔਰ ਦੂਸਰਾ ਇਹਨਾਂ ਨੇ ਕਿਹਾ ਵੀ ਇਸ ਚਿੱਠੀ ਦੇ ਵਿੱਚ ਇਹਨਾਂ ਨੇ ਲਿਖਿਆ ਵੀ ਇੱਕ ਤਾਂ ਸੈਂਪਲ ਨਹੀਂ ਸਹੀ ਚੂਜ਼ ਕੀਤਾ ਗਿਆ, ਅਤੇ ਦੂਸਰਾ ਐਪਰੋਪਰੀਏਟ ਪੂਰਾ ਟਾਈਮ ਨਹੀਂ ਦਿੱਤਾ ਗਿਆ ਲੋਕਾਂ ਨੂੰ ਫੀਡਬੈਕ ਦੇਣ ਦੇ ਲਈ। ਅਤੇ ਇਸ ਦੇ ਨਾਲ ਹੀ ਲੇਕਿਨ ਕਿ ਆਈ ਵਾਜ਼ ਜਸਟ ਰੀਡਿੰਗ ਦ ਲਾਸਟ ਪੈਰਾਗ੍ਰਾਫ ਆਫ ਦਿਸ ਲੈਟਰ ਹਕੀਕਤ, ਇਸ ਦੇ ਵਿੱਚ ਤੁਸੀਂ ਥੋੜ੍ਹਾ ਜਿਹਾ, ਮੈਨੂੰ ਇਸ ਲੈਟਰ ਤੋਂ ਇਹ ਲੱਗਦਾ ਵੀ ਥੋੜ੍ਹਾ ਜਿਹਾ ਫੋਰ ਦ ਫਿਊਚਰ ਮਿਨਿਸਟਰ ਨੂੰ ਸੁਜੈਸ਼ਨ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਤੁਸੀਂ ਫੇਰ ਨਾ ਇੱਦਾਂ ਕਰਿਓ, ਹੁਣ ਤਾਂ ਤੁਸੀਂ ਇੱਦਾਂ ਕਰ ਲਿਆ ਵੀ, ਪਰ ਇਹਦੇ ਨਾਲ ਫਿਰ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੀ ਜ਼ਿੰਮੇਵਾਰੀ ਖਤਮ ਹੋ ਗਈ ਵੀ ਹੁਣ ਜੋ ਕੁਝ ਹੋ ਗਿਆ ਠੀਕ ਹੈ, ਵੀ ਗਾਹ ਨਾ ਇੱਦਾਂ ਕਰਿਓ, ਇੱਦਾਂ ਲੱਗਦਾ ਮੈਨੂੰ। ਨੋ, ਇਹ ਇੰਟੈਂਟ ਤਾਂ ਇੱਦਾਂ ਸੀਗੀ ਨਹੀਂ ਸਾਡਾ। ਮੈਂ ਪਰਸਨਲੀ ਆਲਸੋ ਚਾਹੁੰਦਾ ਸੀਗਾ ਕਿ ਸਿਰਫ ਪਹਿਲਾਂ ਕੀਤਾ ਨਹੀਂ ਤੇ ਕਰਿਕੂਲਮ ਰਿਲੀਜ਼ ਨਹੀਂ ਕੀਤੀ, ਤੇ ਕੰਸਲਟੇਸ਼ਨ ਪਹਿਲਾਂ ਕੀਤੀ। ਆਪਾਂ ਇੱਦਾਂ ਵੀ ਜ਼ਰੂਰ ਚਾਹੁੰਦੇ ਸੀਗੇ ਕਿ ਆਪ ਬਾਅਦ 'ਚ ਕਰਨ ਕੰਸਲਟੇਸ਼ਨ ਪ੍ਰੋਸੈਸ, ਪਰ ਇਹਦਾ ਪ੍ਰੋਬਲਮ ਤਾਂ ਜ਼ਰੂਰ ਆਇਆ, ਪਰ ਡੈਡਲਾਈਨਸ ਵੀ ਕਾਫੀ ਟਾਈਟ ਹੈ ਇਹਦੇ 'ਤੇ। ਬਟ ਵੀ ਆਪਾਂ ਹੁਣ ਕਮਿਊਨਿਟੀ ਨੂੰ ਕੀ ਦੱਸ ਸਕਦੇ ਹਾਂ ਵੀ ਇਹ ਬੋਰਡ ਨੇ ਜਿਹੜੀ ਚਿੱਠੀ ਲਿਖੀ ਆ ਇਹਦਾ ਕੀ ਅਸਰ ਹੋਣਾ ਚਾਹੀਦਾ? ਕੋਈ ਰਿਪਲਾਈ, ਕੋਈ ਜਵਾਬ ਆਇਆ? ਨੋ, ਹਾਲੇ ਤੱਕ ਆਇਆ ਨਹੀਂ। ਆਪਾਂ ਵੇਟ ਕਰਦੇ ਹਾਂ, ਬਟ ਹਾਲੇ ਤੱਕ ਜਵਾਬ ਨਹੀਂ ਆਇਆ। ਦੇਖੋ, ਮੈਨੂੰ ਇਸ ਚਿੱਠੀ ਸਾਰੀ ਨੂੰ ਪੜ੍ਹ ਕੇ ਲੱਗਦਾ ਵੀ ਨਹੀਂਗਾ ਵੀ ਕੋਈ ਜਵਾਬ ਤੁਸੀਂ ਉਹਨਾਂ ਕੋਲੋਂ ਮੰਗਿਆ। ਵੈਸੇ ਇਹਦੇ ਵਿੱਚ ਤੁਸੀਂ ਕੋਈ ਇਸ਼ੂਜ਼, ਇਹ ਠੀਕ ਹੈ ਤੁਸੀਂ ਕਿਹਾ ਵੀ ਤੁਸੀਂ ਇੱਦਾਂ ਕਰਕੇ ਜੀ ਵੀ ਸਮਾਂ ਬਹੁਤ ਘੱਟ ਦਿੱਤਾ, ਸੈਂਪਲ ਨਹੀਂ ਸੀ ਠੀਕ, ਪਰ ਇਸ ਚਿੱਠੀ ਦੇ ਵਿੱਚ ਤੁਸੀਂ ਉਹਨਾਂ ਨੂੰ ਕਹਿ ਨਹੀਂ ਰਹੇ ਵੀ ਹਾਂਜੀ ਇਹ ਜਿਹੜਾ ਨਵਾਂ ਕਰਿਕੂਲਮ ਆਇਆ ਇਹਦੇ ਬਾਰੇ ਪਹਿਲਾਂ ਤਾਂ ਦੱਸੋ ਵੀ ਕੀ ਆ, ਵੀ ਇਹਦੇ ਵਿੱਚ ਸ਼ਾਇਦ ਜੇ ਸਾਨੂੰ ਅਮੈਂਡਮੈਂਟਸ ਕਰਾਉਣੀਆਂ ਪਈਆਂ ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਵੱਲੋਂ ਆਪਣੀਆਂ ਕਮਿਊਨਿਟੀਜ਼ ਦੀ ਹਾਂਜੀ ਫੀਡਬੈਕ ਦੇ ਲਿਹਾਜ਼ ਦੇ ਨਾਲ ਇੱਦਾਂ ਦਾ ਕੋਈ ਕੁਐਸਚਨ ਰੇਜ਼ ਨਹੀਂ ਕੀਤਾ ਗਿਆ ਇਹਦੇ ਵਿੱਚ। ਲੈਟਰ ਦੇ ਵਿੱਚ ਸ਼ਾਇਦ ਨਾ ਹੋਵੇ, ਪਰ ਈਮੇਲਸ ਆਪਾਂ ਜ਼ਰੂਰ ਭੇਜੀਆਂ। ਮੈਂ ਮੇਰੇ ਵੱਲੋਂ ਵੀ ਭੇਜੀਆਂ ਉਹਦੇ ਨਾਲ, ਮੈਂ MPPs ਦੇ ਨਾਲ ਵੀ ਮਿਲਿਆ। ਸੋ ਮੈਨੂੰ ਜਵਾਬ ਨਹੀਂ ਉਹਦੇ 'ਤੇ ਆਇਆ, ਪਰ ਕਰਕੇ ਆਪਾਂ ਰਾਈਟ ਨਾਓ ਕਰਿਕੂਲਮ ਇਹਨਾਂ ਦਾ ਜਿਹੜਾ ਸੀਗਾ ਨਹੀਂ ਕਿਹਾ ਸੀਗਾ ਚੰਗੀ ਤਰ੍ਹਾਂ ਕੰਸਲਟੇਸ਼ਨ ਪ੍ਰੋਸੈਸ ਕਰਨਾ। ਸੋ ਆਪਾਂ ਸਟੈਪ ਬਾਈ ਸਟੈਪ ਜਾ ਰਹੇ ਹਾਂ। ਸੋ ਜਦੋਂ ਕਰਿਕੂਲਮ ਆਊਗਾ ਫਿਰ ਆਪਾਂ ਉਹ ਵੇਖਿਆ, ਫਿਰ ਜੇ ਉਹਦੇ ਵਿੱਚ ਸਾਨੂੰ ਇਸ਼ੂ ਲੱਗਿਆ ਪਰ ਜ਼ਰੂਰ ਉਹਨਾਂ ਨੂੰ ਐਡਰੈਸ ਵੀ ਕਰ। ਠੀਕ ਹੈ, ਤੇ MPPs ਨੂੰ ਵੀ ਤੁਸੀਂ ਕਾਪੀਜ਼ ਭੇਜੀਆਂ ਸੀਗੀਆਂ, ਤੇ ਕਿਸੇ MPPs ਨੇ ਕੋਈ ਰਿਐਕਟ ਕੀਤਾ ਜੀ? ਹਾਲੇ ਤੱਕ ਹੀ ਕਿਸੇ MPP ਨੇ ਕੋਈ ਜਵਾਬ ਦਿੱਤਾ ਤੁਹਾਨੂੰ? ਨੋ, ਹਾਲੇ ਤੱਕ ਨਹੀਂ। ਅੱਛਾ, ਓਕੇ ਕੈਰੀ, ਸੋ ਡੂ ਯੂ ਵਾਂਟ ਟੂ ਸੇ ਸਮਥਿੰਗ ਅਬਾਊਟ ਦਿਸ ਲੈਟਰ? ਆਈ ਹੈਵ ਬੀਨ ਡਿਸਕਸਿੰਗ ਵਿਦ ਹਰਕੀਰਤ ਅਬਾਊਟ ਦਿਸ, that actually about the curriculum there is no question raised. It's only said sample was not good, time was not enough, but there are no changes asked. So what do you want to say about this letter? So, sorry, no changes asked? In the curriculum. Correct. Are requested in this letter. This Correct. letter only says, oh look, this is how you prepared this everything, and this was not wrong to, this was not correct to get the feedback of the community. Yes, because the letter was all we could send right now, because we haven't seen the curriculum, so we couldn't comment on the curriculum at all. But it should be noted that we were the only school board that took this initiative by sending a letter to the Minister of Education. So Kathy, what do you want to say? Are you satisfied with the letter, contents of the letter? Yes, it's important for people to realize that
if the Ministry of Education gives us a curriculum, right, as a board, we have to implement it. Okay. However, we can give them feedback as to what members of the community feels about the curriculum. Okay. But to date, as a board, we have not been privy to what the curriculum looks like. So that is why we have not come out really commenting yay or nay for the curriculum, because really we can't comment about something that we haven't seen, right? So we are waiting for the actual curriculum before we take further steps, and we'll have to debate as a board what the next steps will be. But in the meantime, there's a lot of concern raised by members of the board, a lot of members in the community, a lot of parents, a lot of school councils as to this lack of transparency or perceived lack of transparency with the whole process. So we felt as a board that we wanted to register our concerns to the ministry, and that's what we did. ਵੈਰੀ ਗੁੱਡ। ਲੋ ਜੀ, ਇਹ ਹਨ ਤੁਹਾਡੇ ਆਪਣੇ ਇਲੈਕਟ ਕੀਤੇ ਹੋਏ 3 ਸਕੂਲ ਬੋਰਡ ਟਰਸਟੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਬਰੈਂਪਟਨ ਤੋਂ, ਕੈਥੀ ਮੈਕਡੋਨਲਡ ਵਾਰਡ 3 and 4, ਕੈਰੀ ਐਂਡਰਿਊਜ਼ ਵਾਰਡ 7 and 8, and ਹਰਕੀਰਤ ਸਿੰਘ ਵਾਰਡ 9 and 10. ਹਰਕੀਰਤ, do you want to say something about because this letter we have seen, you have read it, and no reaction so far up to yet? ਇਹ ਨਹੀਂ, ਮੈਂ ਕਹਿਣਾ ਚਾਹੁੰਦਾ ਸੀਗਾ ਕਿ ਇਹ ਸਟੈਪ ਬਾਈ ਸਟੈਪ ਹੋ ਰਿਹਾ, ਜਿੱਦਾਂ ਆਪਾਂ ਮੂਵ ਕਰ ਰਹੇ ਹਾਂ। ਲਾਈਕ ਮੈਂ ਨੋਟ ਕੀਤਾ ਸੀਗਾ, ਆਪਾਂ ਸਿਰਫ ਓਨਲੀ ਸਕੂਲ ਬੋਰਡ ਆ, ਸੋ ਰਾਈਟ ਨਾਓ ਆਪਾਂ ਕੰਸਲਟੇਸ਼ਨ ਪ੍ਰੋਸੈਸ ਵੇਖਿਆ ਆ, ਆਪਾਂ ਉਹਦੇ ਤੇ ਕਮੈਂਟ ਕਰ ਸਕਦੇ ਹਾਂ। ਜਿਹੜੀ ਕਰਿਕੂਲਮ ਆਪਾਂ ਹਾਲੇ ਦੇਖੀ ਨਹੀਂ, ਸੋ ਗੋਲ ਇਹ ਆ ਕਿ ਜਦੋਂ ਕਰਿਕੂਲਮ ਆ ਗਈ, ਲਾਈਨ ਬਾਈ ਲਾਈਨ ਪੜ੍ਹ ਕੇ ਵੇਖ ਕੇ ਸਾਡੀ ਕਮਿਊਨਿਟੀ ਦੀ ਸਲਾਹ ਲੈ ਕੇ ਫਿਰ ਆਪਾਂ ਅੱਗੇ ਤੋਰਾਂਗੇ। ਸਾਡੇ ਲਈ ਥੋੜ੍ਹਾ ਜਿਹਾ ਡੇਂਜਰਸ ਹੋ ਜਾਂਦਾ ਜੇ ਆਪਾਂ ਰੂਮਰਸ ਤੇ ਬੇਸ ਕਰ ਦਿੰਦੇ। ਓਕੇ, ਬਟ ਤੁਹਾਨੂੰ ਕੀ ਲੱਗਦਾ ਵੀ ਇਹ ਇੰਨਾ ਸੀਕ੍ਰੇਟ ਵਾ ਵੀ ਹਜੇ ਤੱਕ ਵੀ ਨਹੀਂ ਰਿਲੀਜ਼ ਕੀਤਾ ਗਿਆ ਕਰਿਕੂਲਮ ਜਿਹੜਾ ਕਿ ਸਪਟੈਂਬਰ ਦੇ ਵਿੱਚ ਆ ਜਾਣਾ? ਤੁਹਾਨੂੰ ਪਤਾ ਕੁਝ ਵੀ ਕਦੋਂ ਆ ਜਾਣਾ, ਇਹ ਥੋੜਾ ਜਿਹਾ ਰਿਲੀਜ਼ ਕਦੋਂ ਹੋਣਾ? ਆਪਾਂ ਸੁਣ ਰਹੇ ਆ ਸ਼ਾਇਦ 2 ਮਹੀਨਿਆਂ ਦੇ ਵਿੱਚ ਆ ਜਾਵੇ, ਪਰ ਆਫੀਸ਼ੀਅਲੀ ਕੁਝ ਹੋਇਆ ਨਹੀਂ। ਪਰ ਉਹ ਕਾਹਤੇ ਇੱਦਾਂ ਕਰ ਰਹੇ ਮੈਨੂੰ ਇਸਦਾ ਨਹੀਂ ਪਤਾ, ਪਰ ਮੈਂ ਜ਼ਰੂਰ ਇੱਦਾਂ ਕਹੂੰਗਾ ਜੇ ਤੁਸੀਂ ਚੰਗੀ ਤਰ੍ਹਾਂ ਮਾਪਿਆਂ ਦੇ ਨਾਲ ਕੰਸਲਟ ਕਰਨੀ ਆ, ਤੁਸੀਂ ਪਹਿਲਾਂ ਵੀ ਕਰੋ ਤੇ ਰਿਲੀਜ਼ ਕਰਕੇ ਫਿਰ ਬਾਅਦ ਵੀ ਕਰੋ, ਕਰਕੇ ਉਹਨਾਂ ਨੂੰ ਕੰਟੈਕਟ ਮਿਲ ਜਾਂਦਾ ਜਿਹੜੇ ਸਵਾਲ ਤੁਸੀਂ ਪੁੱਛਦੇ ਆ ਉਹਨਾਂ ਦਾ ਕੰਟੈਕਟ ਕੀ ਆ। ਪਰ ਸਕੂਲ ਬੋਰਡ ਹੁਣ ਇਹ ਚਿੱਠੀ ਲਿਖਣ ਤੋਂ ਬਾਅਦ ਕੁਝ ਕਰ ਸਕਦਾ? ਕਮਿਊਨਿਟੀ ਕੀ ਆਸ ਰੱਖੇ? ਆਪਾਂ ਕਰ ਸਕਦੇ ਜਦੋਂ ਨਾਲ ਦੀ ਨਾਲ, ਕਰਕੇ ਆਪਾਂ ਕ੍ਰੀਏਟ ਨਹੀਂ ਕਰ ਰਹੇ, ਰਾਈਟ? ਸੋ ਜਦੋਂ ਕ੍ਰੀਏਟ ਹੋ ਗਿਆ, ਫਿਰ ਜਦੋਂ ਇੰਪਲੀਮੈਂਟੇਸ਼ਨ ਦੀ ਗੱਲ ਆਉਂਦੀ ਆ, ਫਿਰ ਆਪਾਂ ਮੁੜ ਕੇ ਇਨਵੋਲਵਡ ਹੁੰਦੇ ਆ, ਰਾਈਟ? ਸੋ ਇੰਪਲੀਮੈਂਟੇਸ਼ਨ ਦੇ ਵਿੱਚ ਆਪਾਂ ਜ਼ਰੂਰ ਮੇਕ ਸ਼ੋਰ ਕਰਾਂਗੇ ਜਿਹੜੇ ਸਾਡੇ ਅਧਿਆਪਕ ਆ ਉਹ ਸੈਂਸਿਟਿਵ ਨੇਚਰ ਦੇ ਨਾਲ ਸਿਖਾਉਣ, ਆਪਣੇ ਜਿਹੜੇ ਮਾਪੇ ਆ ਕਲਾਸ ਦੇ ਵਿੱਚ ਉਹਨਾਂ ਦੇ ਸਲਾਹ ਲੈਣ, ਤੇ ਨਾਲ ਦੀ ਨਾਲ ਜੇ ਮਾਪੇ ਕੋਈ ਅਨਕੰਫਰਟ ਲੈਵਲ ਹੈਗਾ ਆ, ਤੁਸੀਂ ਕੁਝ ਹਿੱਸਿਆਂ ਤੋਂ ਕੱਢ ਸਕਦੇ ਆ ਨਿਆਣਿਆਂ ਨੂੰ ਇਸ ਕਰਿਕੂਲਮ ਤੋਂ, ਪਰ ਆਪਾਂ ਪਹਿਲਾਂ ਦੇਖੀਏ ਉਹਦੇ ਵਿੱਚ ਕੀ ਆ ਬਿਫੋਰ ਆਪਾਂ ਉਹ ਗੱਲ ਆਪਾਂ ਅੱਗੇ ਕਰਾਂਗੇ। ਪਰ ਜਿਹੜੇ ਹਿੱਸਿਆਂ ਦੇ ਵਿੱਚੋਂ ਕੁਝ ਪੋਰਸ਼ਨ ਦੇ ਵਿੱਚੋਂ ਬੱਚੇ ਨੂੰ ਐਬਸੈਂਟ ਰੱਖਣ ਦੇ ਲਈ ਪੇਰੈਂਟ ਦਾ ਤੇ ਬਹੁਤ ਹੀ ਜ਼ਿਆਦਾ ਐਜੂਕੇਟ ਹੋਣ ਦੀ ਲੋੜ ਆ, ਵੀ ਉਹਨੂੰ ਪਤਾ ਹੋਣਾ ਚਾਹੀਦਾ ਵੀ ਕਰਿਕੂਲਮ ਕੀ ਆ, ਉਹਨੇ ਸਟੱਡੀ ਕੀਤੀ ਹੋਣੀ ਚਾਹੀਦੀ ਆ ਵੀ ਹਾਂਜੀ ਅੱਜ ਆਹ ਪੜ੍ਹਾਉਣਾ, ਅਗਲੇ ਹਫਤੇ ਆਹ ਪੜ੍ਹਾਉਣਾ, ਅਗਲੇ ਮਹੀਨੇ ਆਹ ਹੋਣਾ। ਇਹ ਨਹੀਂ ਮੈਂ ਆਪਣੇ ਬੱਚੇ ਨੂੰ ਪੜ੍ਹਨ ਦੇਣਾ, ਮਤਲਬ ਪੇਰੈਂਟਸ ਦਾ ਹੋਮਵਰਕ ਫਿਰ ਬਹੁਤ ਹੋ ਗਿਆ। ਨਹੀਂ ਪੇਰੈਂਟਸ, ਪਰ ਮੈਂ ਵੀ ਤਾਂ ਇੱਥੇ ਆ, ਮੈਂ ਵੀ ਇੱਥੇ ਆ ਤੁਹਾਡੀ, ਮੈਂ ਜ਼ਰੂਰ ਜਿਹੜਾ ਕਰਿਕੂਲਮ ਆ ਉਹ ਟ੍ਰਾਂਸਲੇਟ ਕਰੂੰਗਾ, ਮੈਂ ਦੱਸੂੰਗਾ ਉਹਦੇ ਵਿੱਚ ਕੀ ਆ, ਕਿਹੜੀ ਏਜ ਦੇ ਵਿੱਚ ਕੀ ਸਿਖਾਇਆ ਜਾਊਗਾ, ਫਿਰ ਨਾਲ ਦੀ ਨਾਲ ਜੇ ਤੁਸੀਂ ਚਾਹੁੰਦੇ ਆ ਤੁਸੀਂ ਜ਼ਰੂਰ ਮੈਨੂੰ ਸੰਪਰਕ ਕਰ ਸਕਦੇ ਤੇ ਆਪਾਂ ਇਸ ਗੱਲ। Carrie, what do you want to suggest to the parents who, for example, want their kids absent from some portion of the new curriculum, which maybe they are against it, so how they can cope with it? I mean, parents do have the option of taking their children out of certain parts of the curriculum. By doing that, though, their peers could talk about, what was learned. So I'm, and again, this whole sex ed curriculum is very personal and it's very different family by family, community by community. Yeah. I've received calls from parents who are against it and from parents who are, for it. But as a parent, I guess that's a choice that a parent will make, but I would think that they would do that in consultation with the teacher as well. Okay. Kathy, what's your suggestion if your letter, okay, you have done something, you're right, but what do you think, you are the only board in whole province, so how much chances do you have to get some kind of changes according to the feedback of the community if the curriculum is critical?
Yeah, well, I think there is always chance and opportunity for change, and it's very important first that once the curriculum is out, then we can get into action if we need to. Okay. So what I would suggest to parents and parents that have been called, because I've gotten a lot of calls too with regards to the sex ed, what I would do is first we'll speak to our MPs. Okay. We need to write them because they are the people that vote and in Parliament, right? Okay. So we as a board have to implement what they do, but we can rally the parents, administration, and get evoke change that way. ਆਲਰਾਈਟ ਲੋ ਜੀ ਫਿਰ MPPP ਸ਼ਾਇਦ ਇਸ ਕਰਕੇ ਹਜੇ ਬਹੁਤਾ ਕੁਝ ਨਹੀਂ ਕਹਿ ਰਹੇ ਭਈ ਹੁਣ ਸਕੂਲ ਟਰਸਟੀਆਂ ਵਾਂਗੂ MPP ਵੀ ਸ਼ਾਇਦ ਕਹਿਣ ਵੀ ਹਜੇ ਸਾਨੂੰ ਵੀ ਨਹੀਂ ਪਤਾ ਵੀ ਕੀ ਆਉਣਾ ਉਹਦੇ ਵਿੱਚ ਫਿਰ ਤੇ ਸ਼ਾਇਦ ਐਜੂਕੇਸ਼ਨ ਮਿਨਿਸਟਰ ਨੂੰ ਤੇ ਪ੍ਰੀਮੀਅਰ ਨੂੰ ਪਤਾ ਹੋ ਸਕਦਾ ਵੀ ਕੀ ਆਉਣਾ ਉਹਦੇ ਵਿੱਚ ਪਰ ਕਿਸੇ ਵੀ MPP ਨੇ ਬਹੁਤਾ ਕੁਝ ਹਜੇ ਇਹਦੇ ਬਾਰੇ ਕਿਹਾ ਨਹੀਂ ਤੇ ਸ਼ਾਇਦ ਉਹ ਵੀ ਰਿਲੀਜ਼ ਦੀ ਵੇਟ ਕਰ ਰਹੇ ਆ ਵੀ ਜਦੋਂ ਕਰਿਕੂਲਮ ਰਿਲੀਜ਼ ਹੋਊਗਾ ਵੈਸੇ ਸਾਡੇ ਐਜੂਕੇਸ਼ਨ ਮਿਨਿਸਟਰ ਬਰੈਂਪਟਨ ਦੇ ਵਿੱਚ ਤਾਂ ਹੋ ਗਏ ਆ ਤੇ ਥੋੜ੍ਹੀ ਬਹੁਤੀ ਇਸ ਸਿਲਸਿਲੇ ਦੇ ਵਿੱਚ ਸਪੋਰਟ ਵੀ ਜਟਾਉਣ ਦੀ ਕੋਸ਼ਿਸ਼ ਲੱਗਦਾ ਵੀ ਥੋੜ੍ਹੀ ਜਿਹੀ ਐਕਟੀਵਿਟੀ ਵਧੀ ਹੋਈ ਆ ਪੋਲੀਟੀਕਲੀ ਪਰ ਜੋ ਕੁਛ ਕਮਿਊਨਿਟੀ ਵੱਲੋਂ ਹਰਕੀਰਤ ਜੀ ਕੀਤਾ ਜਾ ਰਿਹਾ ਵੀ ਕਾਫੀ ਆਪੋਜੀਸ਼ਨ ਹੋ ਰਹੀ ਆ ਪਰ ਆਪੋਜੀਸ਼ਨ ਕਰਨ ਵਾਲਿਆਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਹਾਨੂੰ ਤਾਂ ਹਜੇ ਪਤਾ ਹੀ ਨਹੀਂ ਵੀ ਆਉਣਾ ਕੀ ਆ ਕਰਿਕੂਲਮ ਦੇ ਵਿੱਚ ਦੂਸਰੇ ਪਾਸੇ ਮੀਡੀਆ ਦੇ ਵਿੱਚ ਕਾਫੀ ਕੁਝ ਡਿਸਕਸ ਹੋ ਚੁੱਕਾ ਤੇ ਪੀਪਲ ਉਸ ਚੀਜ਼ ਨੂੰ ਗਾਰੰਟੀਡ ਲੈ ਰਹੇ ਆ ਵੀ ਉਹ ਕੁਛ ਉੱਦਾਂ ਹੋਣਾ ਹੀ ਆ ਜੋ ਕੁਛ ਮੀਡੀਆ ਦੱਸ ਰਿਹਾ ਸੋ ਇਹ ਥੋੜ੍ਹਾ ਜਿਹਾ ਕੰਪਲੈਕਸ ਹੋ ਜਾਂਦਾ ਕਮਿਊਨਿਟੀ ਆਰਗੇਨਾਈਜ਼ਿੰਗ ਸਾਡੇ ਗ੍ਰਾਸਰੂਟਸ ਇਨੀਸ਼ੀਏਟਿਵ ਬਹੁਤ ਜ਼ਰੂਰੀ ਆ ਪਰ ਸਾਨੂੰ ਪਤਾ ਹੋਣਾ ਚਾਹੀਦਾ ਆਪਾਂ ਕਿਸ ਇਸ਼ੂ ਨੂੰ ਉਠਾਉਂਦੇ ਆ ਸੋ ਰਾਈਟ ਨਾਓ ਸਾਨੂੰ ਇੰਨਾ ਜ਼ਰੂਰ ਪਤਾ ਕਰਿਕੂਲਮ ਨਹੀਂ ਰਿਲੀਜ਼ਡ rumors ਜ਼ਰੂਰ ਹੈਗੇ ਆ ਤੇ ਜਿਹੜੇ ਉਹ rumors ਆ ਉਹ ਕਹਿ ਲਓ ਮਾਪਿਆਂ ਨੂੰ even myself ਉਹ ਥੋੜ੍ਹਾ ਜਿਹਾ uncomfortable ਹੋ ਰਹੇ ਆ ਠੀਕ ਹੈ ਪਰ ਆਪਾਂ ਹਾਲੇ ਤੱਕ ਵੇਖਿਆ ਨਹੀਂ ਸੋ ਆਪਾਂ ਉਸ ਤੇ ਕਮੈਂਟ ਕਰੀਏ ਜੋ ਸਾਡੇ ਮੋਰੇ ਆ ਤੇ ਰਾਈਟ ਨਾਓ ਕੰਸਲਟੇਸ਼ਨ ਪ੍ਰੋਸੈਸ ਸਾਡੇ ਮੋਰੇ ਸੀਗਾ ਪਰ ਬਹੁਤ ਜ਼ਰੂਰੀ ਆ ਕਿ ਇਹ ਪੈਰਲਲ ਦੇ ਵਿੱਚ ਹੁੰਦਾ ਤੁਸੀਂ ਸਰਟਨ ਥਿੰਗਸ ਸਿਸਟਮ ਦੇ ਵਿੱਚ ਕਰ ਸਕਦੇ ਆ ਪੋਲਿਟਿਕਸ ਦੇ ਨਾਲ ਕਈ ਹੁੰਦੇ ਕਮਿਊਨਿਟੀ ਇਨੀਸ਼ੀਏਟਿਵਸ ਉਹ ਵੀ ਬਹੁਤ ਜ਼ਰੂਰੀ ਆ ਸੋ ਮੈਂ ਇੱਦਾਂ ਨਹੀਂ ਕਹਿੰਦਾ ਇਹ ਜ਼ਰੂਰੀ ਨਹੀਂ ਪਰ ਆਪਾਂ ਥੋੜ੍ਹਾ ਜਿਹਾ ਫੋਕਸ ਰਹੀਏ ਆਪਾਂ ਕਿਸ ਇਸ਼ੂ 'ਤੇ ਆਪਾਂ ਫੋਕਸ ਕਰਦੇ ਹਾਂ ਠੀਕ ਹੈ ਅਤੇ ਜੇ ਫਰਜ਼ ਕਰੋ ਵੀ ਇਹ ਤੁਸੀਂ ਤੁਹਾਡਾ ਸਕੂਲ ਬੋਰਡ ਲਿਖ ਰਿਹਾ ਕੋਸ਼ਿਸ਼ ਕਰੋਗੇ ਐਫਰਟ ਕਰੋਗੇ ਕਮਿਊਨਿਟੀਜ਼ ਦੀਆਂ ਹਨ ਜੀ ਫੀਲਿੰਗਸ ਦੇ ਅਨੁਸਾਰ ਬਟ ਲੇਕਿਨ ਕਿ ਜੇ ਵੀ ਪੂਰੀ ਪ੍ਰੋਵਿੰਸ ਦੇ ਵਿੱਚ ਤੁਸੀਂ ਇਕੱਲਾ ਹੀ ਬੋਰਡ ਰਹਿ ਜਾਂਦੇ ਆ ਥੋੜ੍ਹਾ ਬਹੁਤਾ ਅਪੋਜ਼ ਕਰਨ ਵਾਲੇ ਤੇ ਫਿਰ ਵੀ ਕੋਈ ਨਾ ਕੋਈ ਚੇਂਜਸ ਆ ਸਕਦੀਆਂ well hopefully ਇਹ encourage ਕਰੂਗਾ ਜਿਹੜੇ ਸਾਡੇ peers ਆ ਉਹਨਾਂ ਦੇ ਨਾਲ ਜ਼ਰੂਰ ਉਹ ਥੋੜ੍ਹਾ ਜਿਹਾ ਮੋਟੀਵੇਟ ਹੋ ਗਏ ਕਿਉਂਕਿ ਆਪਾਂ ਗਏ ਸੀਗੇ ਆਪ ਸਭਾ ਦੀ ਮੀਟਿੰਗ ਤੇ ਉੱਥੇ ਵੀ ਕਈਆਂ ਨੂੰ ਥੋੜ੍ਹਾ ਜਿਹਾ ਕੰਸਰਨ ਸੀਗਾ ਤੇ ਉਹ ਵੇਖਦੇ ਸੀਗੇ ਹੋਰ ਬੋਰਡ ਨੇ ਕੀ ਕੀਤਾ ਤੇ ਸਾਡਾ ਲੈਟਰ ਉਦੋਂ ਕਨਫਰਮ ਨਹੀਂ ਹੋਇਆ ਸੀਗਾ ਆਪਾਂ ਗੱਲ ਕਰਦੇ ਸੀਗੇ ਸੋ ਇੱਦਾਂ ਹੋਰ ਹਾਲੇ ਪੋਟੈਂਸ਼ੀਅਲ ਹੈਗਾ ਆ ਤੇ ਮੈਂ ਐਕਸਪੈਕਟ ਕਰਦਾ ਆਪਾਂ ਹੋਰ ਵੀ ਸੁਣਾਂਗੇ ਇਸ ਇਸ਼ੂ 'ਤੇ ਠੀਕ ਹੈ ਜੀ ਹਰਕੀਰਤ ਸਿੰਘ ਜੀ ਪ੍ਰੋਗਰਾਮ ਦੇ ਵਿੱਚ ਹਨ ਕੈਰੀ ਐਂਡਰਿਊਜ਼ ਹਨ ਔਰ ਇਸੇ ਤਰ੍ਹਾਂ ਕੈਥੀ ਮੈਕਡੋਨਲਡ ਪ੍ਰੋਗਰਾਮ ਦੇ ਵਿੱਚ ਹਨ ਇਹਨਾਂ ਦੇ ਨਾਲ ਅਸੀਂ ਇਹ ਖਾਸ ਤੌਰ 'ਤੇ ਪੀਲ ਰੀਜਨ ਦੇ ਵਿੱਚ ਜੋ ਕੁਝ ਸਕੂਲਸ ਦੀਆਂ ਪ੍ਰੋਬਲਮਸ ਸਮੱਸਿਆਵਾਂ ਇਸ਼ੂਜ਼ ਹਨ ਉਹ ਡਿਸਕਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਵੈਸੇ ਜਿੱਥੇ ਕਿਤੇ ਵੀ ਤੁਸੀਂ ਪ੍ਰੋਗਰਾਮਾਂ ਦੇ ਨਾਲ ਜੁੜੇ ਹੋਏ ਹੋ ਇਹ ਕਰਿਕੂਲਮ ਵਾਲਾ ਇਸ਼ੂ ਤਾਂ ਆਪਣਾ ਸਾਰਿਆਂ ਦਾ ਪ੍ਰੋਵਿੰਸ ਦੇ ਵਿੱਚ ਘੱਟੋ ਘੱਟ ਸਾਂਝਾ ਹੀ ਆ ਅਤੇ ਦੂਸਰਾ ਜਿੰਨੇ ਕੁ ਵੀ ਅਸੀਂ ਇਸ਼ੂਜ਼ ਇਹਨਾਂ ਦੇ ਨਾਲ ਵਿਚਾਰਨ ਦੀ ਅੱਜ ਕੋਸ਼ਿਸ਼ ਕਰ ਰਹੇ ਹਾਂ ਲਗਭਗ ਹਾਂਜੀ ਕਾਫੀ ਸਾਰੇ ਸਕੂਲ ਬੋਰਡਸ ਦੇ ਵਿੱਚ ਇਸ਼ੂਜ਼ ਕਈ ਵਾਰੀ ਸਿਮਿਲਰ ਹੀ ਹੁੰਦੇ ਆ ਅਤੇ ਅੱਗੇ ਚੱਲ ਕੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਬੇਨਤੀ ਕਰਾਂਗੇ ਇਹਨਾਂ ਨੂੰ ਫੋਨ ਕਰ ਲੈਣਾ ਪ੍ਰੋਗਰਾਮ ਦੇ ਵਿੱਚ 416 640 0200 ਟੈਲੀਫੋਨ ਨੰਬਰ 'ਤੇ ਅਸੀਂ ਥੋੜ੍ਹੀ ਜਿਹੀ ਗੱਲ ਕਰਾਂਗੇ ਜੀ ਕੁਆਲਿਟੀ ਆਫ ਐਜੂਕੇਸ਼ਨ ਇਨ ਪੀਲ ਵੀ ਆਪਾਂ ਦੇਖਦੇ ਹਾਂ ਕਿ ਬੱਚੇ ਉਹਨਾਂ ਦਾ ਜ਼ਿਆਦਾ ਸਮਾਂ ਜਿਹੜਾ ਪੇਰੈਂਟਸ ਦੇ ਕੋਲ ਗੁਜ਼ਰਦਾ ਆ ਪੇਰੈਂਟਸ ਦੇ ਕੋਲ ਉਹਨਾਂ ਦਾ ਜ਼ਿਆਦਾ ਸਮਾਂ ਗੁਜ਼ਰਦਾ ਹੋਣ ਕਰਕੇ ਬਹੁਤ ਸਾਰੇ ਪੇਰੈਂਟਸ ਨੂੰ ਬੜੀ ਪ੍ਰੋਬਲਮਸ ਵੀ ਆ ਰਹੀ ਹੈ ਇੱਕ ਥੋੜ੍ਹਾ ਜਿਹਾ ਆਪਾਂ ਦੇਖਦੇ ਹਾਂ ਵੀ ਕਈ ਵਾਰ ਪੇਰੈਂਟਸ ਕਹਿੰਦੇ ਆ ਜੀ ਸਕੂਲਾਂ ਦੇ ਵਿੱਚ ਟੀਚਰ ਕੁਛ ਨਹੀਂ ਕਰਦੇ ਅਤੇ ਜਦੋਂ ਟੀਚਰਸ ਦੇ ਨਾਲ ਜਾ ਕੇ ਗੱਲ ਕਰਦੇ ਆ ਉਹ ਕਹਿੰਦੇ ਜੀ ਵੀ ਪੇਰੈਂਟਸ ਸਾਡੇ ਨਾਲ ਕੋਆਪਰੇਟ ਨਹੀਂ ਕਰਦੇ ਟੀਮ ਨਹੀਂ ਬਣਾਉਂਦੇ ਆ ਕੇ ਸਾਨੂੰ ਮਿਲਦੇ ਨਹੀਂ ਜਦੋਂ ਅਸੀਂ ਸੱਦਦੇ ਹਾਂ ਉਦੋਂ ਵੀ ਨਹੀਂ ਆਉਂਦੇ ਇੱਥੋਂ ਤੱਕ ਕਿ ਜੇ ਕੋਈ ਉਹਨਾਂ ਨੇ ਅਪੁਆਇੰਟਮੈਂਟ ਕਨਫਰਮ ਵੀ ਕੀਤੀ ਹੋਵੇ ਤਾਂ ਫਿਰ ਵੀ ਘਰੇ ਬੈਠੇ ਰਹਿੰਦੇ ਘੰਟਾ ਲੇਟ ਤੁਰੇ ਆਉਣਗੇ ਸੋ ਇਸ ਤਰ੍ਹਾਂ ਦੀਆਂ ਇਸ਼ੂਜ਼ ਜਿਹੜੇ ਪੇਰੈਂਟਸ ਟੀਚਰ ਅਤੇ ਇਹ ਬੱਚਿਆਂ ਦੀ ਇੱਕ ਟੀਮ ਬਣਾਉਣ ਦੇ ਵਿੱਚ ਬੜੀ ਇੱਥੇ ਪੀਲ ਰੀਜਨ ਦੇ ਵਿੱਚ ਵੱਡੀ ਪ੍ਰੋਬਲਮਸ ਆ ਰਹੀ ਆ ਅਤੇ ਖਾਸ ਤੌਰ 'ਤੇ ਜਿਹੜੀਆਂ 2 ਮਹੀਨੇ ਦੀਆਂ ਜਦੋਂ ਛੁੱਟੀਆਂ ਹੋ ਜਾਣ ਉਦੋਂ ਤਾਂ ਬਹੁਤ ਸਾਰੇ ਪੇਰੈਂਟਸ ਨੂੰ ਵਕਤ ਹੀ ਪੈ ਜਾਂਦਾ ਕਿ ਇਹ ਕੀ ਹੋ ਗਿਆ ਸੋ ਇੱਕ ਤਾਂ ਥੋੜ੍ਹਾ ਜਿਹਾ ਦੱਸੋ ਵੀ ਇਹ ਜਿਹੜੀ 2 ਮਹੀਨਿਆਂ ਦੀ ਸਕੂਲ ਬ੍ਰੇਕ ਆ ਇਹਦੇ ਨਾਲ ਤੁਸੀਂ ਸਹਿਮਤ ਹੋ ਅਤੇ ਦੂਸਰਾ ਵੀ ਇਹ ਪੇਰੈਂਟਸ ਅਤੇ ਟੀਚਰਸ ਅਤੇ ਬੱਚਿਆਂ ਦੀ ਜਿਹੜੀ ਇੱਕ ਟੀਮ ਬਿਲਡ ਕਰਨ ਦੇ ਵਿੱਚ ਆਪਾਂ ਨੂੰ ਬੜੀ ਵੱਡੀ ਪ੍ਰੋਬਲਮਸ ਆ ਰਹੀ
ਜਿਹੜਾ 2 ਮਹੀਨਿਆਂ ਦੀ ਬ੍ਰੇਕ ਆ ਸਮਰ ਦੇ ਵਿੱਚ ਜੀ ਓਕੇ ਠੀਕ ਹੈ ਮੈਂ ਪਹਿਲਾਂ ਥੋੜਾ ਜਿਹਾ ਕੰਟੈਕਟ ਇਹਦਾ ਲਈਏ ਕੈਨੇਡਾ ਵਿੱਚ ਕਾਤੇ ਸਮਰ ਦੀ 2 ਮਹੀਨਿਆਂ ਦੀ ਬ੍ਰੇਕ ਜੀ ਰਾਈਟ ਇਹ ਕਰਕੇ ਜਦੋਂ ਖੇਤੀ ਕਰਦੇ ਹੁੰਦੇ ਸੀਗੇ ਸਮਰ ਦੇ ਵਿੱਚ ਇਹਨਾਂ ਨੂੰ 2 ਮਹੀਨੇ ਚਾਹੀਦੇ ਹੁੰਦੇ ਸੀਗੇ ਨਿਆਣਿਆਂ ਨੂੰ ਫਿਰ ਉਹ ਖੇਤੀ ਦੇ ਨਾਲ ਉਹਨਾਂ ਦੇ ਨਾਲ ਘਰ ਦੇ ਕੰਮ ਵਾਸਤੇ ਘਰ ਦੇ ਕੰਮ ਵਾਸਤੇ ਸੋ ਐਕਚੁਅਲੀ ਇਹ ਇਤਿਹਾਸਕ ਚੀਜ਼ ਆ ਪਰ ਸਾਡੇ ਸਕੂਲਾਂ ਦੇ ਵਿੱਚ ਟ੍ਰਾਇਲ ਪ੍ਰੋਜੈਕਟ ਜਾ ਰਿਹਾ ਆ ਪੂਰੇ ਸਾਲ ਦੀ ਕਹਿ ਲਓ ਸਕੂਲ ਹੋਣ ਦਾ ਤੇ ਮੈਂ ਦੇਖਦੇ ਆ ਕਿ ਦਾ ਪਾਇਲਟ ਪ੍ਰੋਜੈਕਟ ਚੱਲਦਾ ਪਰ ਮੈਨੂੰ ਲੱਗਦਾ ਵਧੀਆ ਚੀਜ਼ ਆ ਖਾਸ ਕਰਕੇ ਸਾਡੇ ਮਾਪਿਆਂ ਲਈ ਜਿਹੜੇ ਚਾਹੁੰਦੇ ਆ ਨਿਆਣਿਆਂ ਨੂੰ ਲੈ ਕੇ ਜਾਣ ਨੂੰ ਇੰਡੀਆ ਪੰਜਾਬ ਉਹਨਾਂ ਨੂੰ ਮੌਕਾ ਮਿਲਦਾ ਛੁੱਟੀ ਲੈਣ ਨੂੰ ਥੋੜਾ ਈਜ਼ੀਅਰ ਹੋ ਜਾਂਦਾ ਨਿਆਣਿਆਂ ਲਈ ਨਾਲੇ ਰਿਸਰਚ ਇੱਦਾਂ ਵੀ ਸ਼ੋਅ ਕਰਦੇ ਆ ਜਦੋਂ 2 ਮਹੀਨਿਆਂ ਦੀ ਛੁੱਟੀ ਹੁੰਦੀ ਆ ਉਦੋਂ ਨਿਆਣਾ ਭੁੱਲਦਾ ਬਹੁਤ ਆ ਸਮਰ ਦੇ ਵਿੱਚ ਤੁਹਾਨੂੰ ਪਤਾ ਨਿਆਣੇ ਅੱਜ ਕੱਲ੍ਹ ਪਲੇ ਸਟੇਸ਼ਨ ਖੇਡਦੇ ਹਨ ਟੀਵੀ ਦੇਖਦੇ ਰਹਿੰਦੇ ਆ ਸਾਰਾ ਕੁਝ ਤੇ ਉਹਨਾਂ ਨੂੰ ਭੁੱਲਦਾ ਬਹੁਤ ਆ ਪਰ ਜਦੋਂ ਮਹੀਨੇ ਦੀ ਸਿਰਫ ਹੁੰਦੀ ਉਹਨਾਂ ਨੂੰ ਘੱਟ ਭੁੱਲਦਾ ਆ ਸੋ ਇਹਦੇ ਹਿਸਾਬ ਨਾਲ ਕਾਫੀ ਵਧੀਆ ਰਿਜ਼ਲਟਸ ਆ ਰਹੇ ਆ ਉੱਪਰ ਕੋਸ਼ਿਸ਼ ਕਰ ਰਹੇ ਆ ਪਰ ਥੋੜੇ ਪ੍ਰੋਬਲਮ ਵੀ ਆ ਰਹੇ ਆ ਖਾਸ ਕਰਕੇ ਜਿੱਦਾਂ ਕਾਸਟ ਵਾਈਜ਼ ਦੇਖ ਲਓ ਲਿਟਲ ਥਿੰਗਸ ਪਰ ਸਾਰੇ ਐਡ ਅਪ ਹੁੰਦੇ ਆ ਇੱਕ ਇਹਨਾਂ ਦੇ ਯੂਨੀਅਨ ਕੰਟਰੈਕਟਸ ਵੀ ਹੁੰਦੇ ਆ ਸੋ ਥੋੜਾ ਕੰਪਲੈਕਸ ਆ ਪਰ ਸਾਡੇ 2 ਸਕੂਲਾਂ ਦੇ ਵਿੱਚ ਟ੍ਰਾਇਲ ਪ੍ਰੋਜੈਕਟ ਚੱਲ ਰਿਹਾ ਮੈਨੂੰ ਪਤਾ ਮਾਪੇ ਜਿਹੜੇ ਉੱਥੇ ਜਾਂਦੇ ਆ ਉਹਨਾਂ ਨੂੰ ਵਧੀਆ ਲੱਗ ਰਿਹਾ ਤੇ ਆਪਾਂ ਰੀਇਵੈਲੂਏਟ ਕਰਕੇ ਮੈਂ ਪਰਸਨਲੀ ਚਾਹੁੰਦਾ ਅੱਗੇ ਨੂੰ ਥੋੜੀ ਵੀ ਇਹਦੇ ਵਿੱਚ ਕੀ ਚੇਂਜਸ ਹੋਣੀ ਚਾਹੀਦੀ ਫਿਰ ਕਿ ਆਪਾਂ ਹੋਰ ਸਕੂਲਾਂ ਦੇ ਵਿੱਚ ਟ੍ਰਾਇਲ ਪ੍ਰੋਜੈਕਟ ਸ਼ੁਰੂ ਕਰੀਏ ਇਹ ਜਿਹੜਾ ਉਹ ਪੂਰੇ ਸਾਲ ਦਾ ਹੈ ਠੀਕ ਹੈ ਜੀ ਵੀ ਹੋਲ ਈਅਰ ਜਿਹੜਾ ਸਕੂਲ ਈਅਰ ਹੋਣਾ ਚਾਹੀਦਾ ਪਰ ਕੇਅਰਫੁਲ ਹੋਣਾ ਪੈਂਦਾ ਕਰਕੇ ਇਹਦਾ ਮਤਲਬ ਨਹੀਂ ਉਹ 2 ਮਹੀਨੇ ਛੁੱਟੀਆਂ ਨਹੀਂ ਮਿਲਦੀਆਂ ਰਾਈਟ ਉਹ ਛੁੱਟੀਆਂ ਸਪਰੈਡ ਆਊਟ ਹੋ ਜਾਂਦੀਆਂ ਸੋ ਵਿੰਟਰ ਦੇ ਇੱਕ ਹੋਰ ਹਫਤਾ ਹੋ ਜਾਂਦਾ ਸੋ ਇਦਾਂ ਜ਼ਰੂਰ ਹੋਣਾ ਚਾਹੀਦਾ ਉਹ ਜਿਹੜਾ ਆਪਾਂ ਇਹਦੇ ਵਿੱਚ ਕੰਟਰੋਲ ਨਹੀਂ ਕਰ ਸਕਦੇ ਕਿ ਆਪਾਂ ਕਹੀਏ ਨਿਆਣਿਆਂ ਨੂੰ ਸਮਰ ਦੇ ਵਿੱਚ ਪੂਰੇ 2 ਮਹੀਨੇ ਆਪਾਂ ਭੇਜੀਏ ਉਹ ਟਾਈਮ ਉਹਨਾਂ ਦੇ ਯੂਨੀਅਨ ਕੰਟਰੈਕਟ ਤੇ ਨਾ ਹੁੰਦਾ ਪਰ ਆਪਾਂ ਇਦਾਂ ਜਿਹੜੇ ਉਹ ਟਾਈਮ ਆਫ ਹੁੰਦਾ ਆਪਾਂ ਉਹਨਾਂ ਨੂੰ ਜ਼ਰੂਰ ਸਪਰੈਡ ਕਰ ਸਕਦੇ ਹਾਂ Carrie, what's your suggestion for 2 months break, summer break? It's too long. Few parents think. What's your idea? I actually think that that 2 months in the summertime it's a long time to be off. Students do tend to forget different things. I think by having a balanced school year, as the studies have shown, would be much better for students. Again, that's my personal view, because they're more consistently engaged in their schoolwork. Okay. And usually after a month or so, kids are restless anyways, and need to get back into school, back into learning. Not only kids are restless, parents are restless. That's true. Yes, that's true too. Yes, parents do get restless after the long summer break. That's right. But like any major change again, these policies have to be studied, as well as you'll always have parents that will be opposed to it, or it might not be a good fit for their community. 2 of the schools in my ward are actually operate on the all-year school policy. They are Ray Lawson and Roberta Bondar. Okay. And the parents there absolutely love it. It works for most of them. It accommodates also going on holidays. If you don't want to go in the summertime, the traditional summertime, when it's really, really hot, for example, in India, you can go in the wintertime and you have a long enough break that you can spend a long enough time away, because it's really expensive to travel, to India from Canada. So again, I think you'll be seeing I think there'll be a demand for it as time goes on for those all-year type of schools. So there are pros and cons. So we want to talk a little bit about portables. Even the school which are built new, and people see portables there. Right? So big question in people's mind is, a school is newly built, why portables there? So what do you think? What's a problem portables solve in the schools? Well, problems solve a problem, but they also create a problem. So the immediate problem that they will solve is the lack of space to actually house students. Okay. Right? But having portables in schools, for example, would remove and reduce playground area for kids. Yeah. Now, and there's also the safety factor, because you have to manage kids outside of the confines of a building. Now, with the portable issue,
in Peel, we're growing so rapidly that you find that sometimes it's, it's really hard to predict. And we have a planning department that would try and predict just how big a school should be. Yeah. But when we apply for funding from the ministry, they will not approve a school size based on future projections. They approve the school size based on the kids that are there. So whilst we have said, okay, there are X number of kids, and by the time the school is completed, other houses have gone up and more kids have moved in. Yeah. So the ministry does not accommodate for those kids. So we have to house these kids somewhere, and that's why we have the problems with the portables. And again, it's, as a board, we are confined to, ministry regulations. Okay. And that's how they fund our building of schools. ਪੀਲ ਡਿਸਟ੍ਰਿਕਟ ਸਕੂਲ ਬੋਰਡ ਦੇ ਐਸੋਸੀਏਟ ਡਾਇਰੈਕਟਰ ਸਕੋਰ ਮੋਰੀਆਸ਼ ਪ੍ਰੋਗਰਾਮ ਦੇ ਵਿੱਚ ਆਏ ਸੀ, ਗੁਰਨਾਮ ਸਿੰਘ ਜੀ ਢਿੱਲੋਂ ਵੀ ਆਏ ਸੀ, ਜਗਜੀਤ ਸਿੰਘ ਸਿੱਧੂ ਵੀ ਪ੍ਰੋਗਰਾਮ ਦੇ ਵਿੱਚ ਟੀਚਰ ਆਏ ਸੀਗੇ। ਉਹ ਵੀ ਸਾਰੇ ਇਸ ਇਸ਼ੂ ਨੂੰ ਡਿਸਕਸ ਕਰਕੇ ਗਏ ਸੀ। ਪਰ ਹਰਕੀਰਤ ਹੋਣਾ ਕੋਲੋਂ ਵੀ ਜਾਣਕਾਰੀ ਲੈਂਦੇ ਆ ਵੀ ਨਵੇਂ ਸਕੂਲ ਬਣਦੇ ਆ, ਪਰ ਲੋਕ ਕਹਿੰਦੇ ਵੀ ਚਲੋ ਪੁਰਾਣਿਆਂ ਦੇ ਵਿੱਚ ਤਾਂ ਸਮਝਿਆ ਵੀ ਉੱਥੇ ਕਮਰੇ ਥੋੜ੍ਹੇ ਆ ਤੇ ਉਹਨਾਂ ਨੇ ਪੋਰਟੇਬਲ ਰੱਖ ਲਏ, ਪਰ ਨਵਾਂ ਸਕੂਲ ਜਿਹੜਾ ਬਣਾਇਆ ਹੀ ਆ ਉਹਦੇ ਵਿੱਚ ਵੀ ਪੋਰਟੇਬਲ ਰੱਖ ਦਿੱਤੇ। ਉਹਦੇ ਬਾਰੇ ਸਕਾਟ ਹੋਣਾ ਨੇ ਬੜਾ ਕਮਾਲ ਦਾ ਜਵਾਬ ਦਿੱਤਾ ਸੀ। ਦੇਖਦੇ ਹਾਂ ਹਰਕੀਰਤ ਹੋਣੀ ਕੀ ਦੱਸਦੇ ਆ ਜੀ। ਓਕੇ, ਸੋ ਜੋ ਆਪਾਂ ਜਿਹੜੀ ਸਾਡੀ ਓਰੀਐਂਟੇਸ਼ਨ ਹੋਈ ਸੀਗੀ, ਇੱਕ ਪੁਆਇੰਟ ਜਿਹੜਾ ਮੈਨੂੰ ਇੰਟਰਸਟਿੰਗ ਲੱਗਿਆ, ਖਾਸ ਕਰਕੇ ਸਪ੍ਰਿੰਗਡੇਲ ਕਾਸਮੋਰ ਕੋਰ ਦੇ ਵਿੱਚ ਜਦੋਂ ਉਹਨੇ ਸਿਟੀ ਨੂੰ ਪੁੱਛਿਆ ਸੀਗਾ ਕਿ ਬ੍ਰੇਕਡਾਊਨ ਕੀ ਹੋਣਾ ਕੈਥੋਲਿਕ ਤੇ ਪਬਲਿਕ ਸਕੂਲ ਨਿਆਣਿਆਂ ਦਾ, ਉਹਨੇ ਕਿਹਾ ਸੀਗਾ 51% ਪਬਲਿਕ 49% ਕੈਥੋਲਿਕ। ਅੱਛਾ, ਉਹਨੇ ਇਸ ਹਿਸਾਬ ਦੇ ਨਾਲ ਪਲਾਨ ਕੀਤਾ ਸੀਗਾ। ਤੇ ਸਾਨੂੰ ਪਤਾ ਇਹ ਉਸ ਏਰੀਆ ਦੇ ਵਿੱਚ ਨੰਬਰ ਸਹੀ ਨਹੀਂ ਹੈਗੇ। ਸਾਡੇ ਨਿਆਣੇ ਜ਼ਿਆਦਾ ਪਬਲਿਕ ਜਾਂਦੇ ਆ, ਕਈ ਖਾਲਸਾ ਸਕੂਲ ਜਾਂਦੇ ਆ, ਬਟ ਜ਼ਿਆਦਾ ਪਬਲਿਕ ਜਾਂਦੇ ਆ। ਸੋ ਉਹ ਪ੍ਰੋਬਲਮ ਉੱਥੋਂ ਸ਼ੁਰੂ ਹੋਈ, ਰਾਈਟ? ਪ੍ਰੋਬਲਮ ਉੱਥੋਂ ਸ਼ੁਰੂ ਹੋਈ। ਦੂਜੀ ਗੱਲ ਤੇ ਇਹ ਹੋਇਆ ਜਿਹੜੀ ਫੰਡਿੰਗ ਆ, ਹੁਣ ਇਨੀ ਪਿਛਲੇ ਸਾਲ 2 ਸਾਲ ਪਹਿਲਾਂ 8 ਸਕੂਲਾਂ ਲਈ ਅਪਲਾਈ ਕੀਤਾ ਤੇ ਤਿੰਨਾਂ ਨੂੰ 3 ਸਕੂਲਸ ਨੂੰ ਉਹਨੇ ਅਪਰੂਵ ਕੀਤਾ। ਅੱਛਾ, ਸੋ ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਵੀ ਵੇਖਣਾ ਪੈਂਦਾ ਫਿਰ ਕੀ ਬੈਸਟ ਸੋਲੂਸ਼ਨ ਆ। ਠੀਕ ਆ, ਪੋਰਟੇਬਲਸ ਜਿੱਦਾਂ ਹੁਣ ਦੇਖੋ ਮੈਂ ਆਪ ਪੋਰਟੇਬਲਸ ਪੜ੍ਹਿਆ 2 ਸਾਲ, ਰਾਈਟ? ਤੇ ਇਹ ਜਿਹੜਾ ਅਲੀਵੀਏਟ ਕਰਨ ਨੂੰ ਕਈ ਵਾਰੀ ਸਾਡੇ ਹੈਂਡਸ ਵੀ ਥੋੜ੍ਹੇ ਜਿਹੇ ਟਾਈਟ ਹੁੰਦੇ ਆ, ਸਾਡੇ ਕੰਸਟ੍ਰੇਂਟਸ ਹੁੰਦੇ ਆ ਤੇ ਪੋਰਟੇਬਲਸ ਉੱਥੇ ਵਰਤੇ ਜਾਂਦੇ ਆ। ਪਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜਾ HB ਸਕੂਲ ਆ ਹੈਰਲਡ ਬ੍ਰਾਸਵੇ, ਉੱਥੇ ਜਦੋਂ ਖੁੱਲਿਆ ਸੀਗਾ, ਕਿਉਂਕਿ ਉਸ ਟਾਈਮ ਹੀ ਬਣਿਆ ਸੀਗਾ ਜਦੋਂ ਇਹਨੀ ਡਿਵੀਜ਼ਨ ਦਿੱਤੀ, ਜਦੋਂ ਖੁੱਲਿਆ ਸੀਗਾ ਉੱਥੇ 2000 ਸਟੂਡੈਂਟ ਸੀਗਾ ਜਦੋਂ ਖੁੱਲਿਆ। ਇਹਨਾਂ ਦਾ 15 ਸਾਲ ਹੋ ਗਏ ਖੁੱਲ੍ਹੇ ਨੂੰ, ਰਾਈਟ? ਜਿਹੜਾ HB ਆ 2000 ਸਟੂਡੈਂਟ ਉੱਥੇ 12 ਪੋਰਟੇਬਲ, ਦ ਹੋਲ ਡੀਲ। ਆਪਾਂ ਦੇਖਦੇ ਹਾਂ ਕੈਸਲਬਰਗ ਹੁਣ ਇੱਦਾਂ ਦੀ ਸਿਮਿਲਰ ਸਿਚੁਏਸ਼ਨ ਹੋ ਰਹੀ ਆ। ਠੀਕ ਆ, ਹੁਣ ਉਹਨਾਂ ਦੀ ਡਿਕਲਾਈਨਿੰਗ ਐਨਰੋਲਮੈਂਟ ਹੋ ਰਹੀ ਆ। ਮਤਲਬ ਮੈਂ ਪ੍ਰਿੰਸੀਪਲ ਨੂੰ ਮਿਲਿਆ ਥੋੜ੍ਹੇ ਦਿਨ ਪਹਿਲਾਂ, ਉੱਥੇ 1200 ਨਿਆਣਾ ਆ ਤੇ ਹੁਣ ਉਹ ਹੋਰ ਲੱਭਦੇ ਆ ਜਿਹੜੇ ਸਪੈਸ਼ਲਿਸਟ ਪ੍ਰੋਗਰਾਮਸ, ਉਹ ਡਿਕਲਾਈਨ। ਸੋ ਇਹਨਾਂ ਦਾ ਵੀ ਥੋੜ੍ਹਾ ਜਿਹਾ ਪੀਕਸ ਐਂਡ ਵੈਲੀਜ਼ ਹੁੰਦਾ ਆ। ਲੌਂਗ ਰਨ ਲਈ ਇਹਨਾਂ ਦਾ ਸਟੇਬਲ ਹੁੰਦਾ, ਪਰ ਇਨੀਸ਼ੀਅਲੀ ਜਦੋਂ ਉਹ ਖੁੱਲ੍ਹਦੇ ਆ, ਖਾਸ ਕਰਕੇ ਹੁਣ ਆਪਾਂ ਕੈਸਲਬਰਗ ਹਾਈ ਸਕੂਲ ਦੇ ਵਿੱਚ ਦੇਖਦੇ ਆ, ਉੱਥੇ ਹੁਣ ਰਾਈਟ ਨਾਓ ਉਹ ਵੀ ਐਨ ਭਰਿਆ ਆ, ਰਾਈਟ? ਥੋੜ੍ਹਾ ਜਿਹਾ ਦੱਸੋਗੇ ਵੀ ਇਹ ਪੋਰਟੇਬਲ ਵਿੱਚ ਪੜ੍ਹਨਾ ਤੇ ਕਮਰੇ ਵਿੱਚ ਰੂਮ ਦੇ ਵਿੱਚ ਪੜ੍ਹਨਾ ਕਿੰਨਾ ਕੁ ਫਰਕ ਆ? ਜੇ ਮੈਂ ਪਰਸਨਲ ਐਕਸਪੀਰੀਅੰਸ ਤੋਂ ਦੱਸਾਂ, ਮੈਨੂੰ ਇੰਨਾ ਫਰਕ ਨਹੀਂ ਲੱਗਿਆ, ਮੈਂ ਪਰਸਨਲੀ। ਪਰ ਹਰੇਕ ਨਿਆਣਾ ਡਿਫਰੈਂਟ ਆ। ਕਈਆਂ ਨੂੰ ਜਦੋਂ ਕਲੋਜ਼ ਸਪੇਸ ਹੁੰਦੀ ਆ ਉਹ ਅਨਕੰਫਰਟੇਬਲ ਹੁੰਦੇ ਆ ਨਾ। ਸੋ ਹਰੇਕ ਨਿਆਣਾ ਡਿਫਰੈਂਟ ਆ। ਮੈਂ ਤਾਂ ਨਹੀਂ ਕਹਿੰਦਾ ਕਿ ਸਾਰਿਆਂ ਨੂੰ ਨਹੀਂ ਵਧੀਆ ਲੱਗਦਾ ਹੋਣਾ, ਮਾਪਿਆਂ ਨੂੰ ਵੀ ਜ਼ਰੂਰ ਤਰਸ ਲੱਗਦਾ ਹੋਣਾ ਕਰਕੇ ਗਰਮੀਆਂ ਦੇ ਵਿੱਚ ਬਾਹਰ ਪੜ੍ਹਿਆ, ਦੈਟਸ ਫੇਅਰ ਇਨਫ। ਸਾਰਿਆਂ ਦਾ ਵੱਖਰਾ ਵੱਖਰਾ ਆ। ਪਰ ਮੇਰੀ ਮਾਈਨਰ ਜਸਟ ਸੀਗੀ, ਮੈਂ ਮੇਰੀ ਗ੍ਰੇਡ 5 ਕੀਤੀ ਸੀ। ਠੀਕ ਹੈ ਜੀ, ਲੋ ਜੀ, ਜਿਸ ਤਰ੍ਹਾਂ ਦੱਸ ਰਹੇ ਹਰਕੀਰਤ ਵੀ ਤੇ ਕੈਥੀ ਹੁਣਾਂ ਨੇ ਵੀ ਦੱਸਿਆ ਤੇ ਸਕਾਟ ਮੋਰੀਆਸ਼ ਆਪ ਵੀ ਦੱਸ ਕੇ ਗਏ ਸੀਗੇ ਵੀ ਸਕੂਲ ਇੱਥੇ ਪਾਪੂਲੇਸ਼ਨ ਜਿਹੜੀ ਹੈ ਵੱਧਦੀ ਘੱਟਦੀ ਰਹਿੰਦੀ ਹੈ। ਵੀ ਨਵਾਂ ਸਕੂਲ ਜਦੋਂ ਖੁੱਲ੍ਹਦਾ ਉਸ ਵੇਲੇ ਪ੍ਰੈਸ਼ਰ ਜ਼ਿਆਦਾ ਹੁੰਦਾ, ਆਲੇ ਦੁਆਲੇ ਦੇ ਵਿੱਚੋਂ ਜ਼ਿਆਦਾ ਬੱਚੇ ਅਚਾਨਕ ਆ ਜਾਂਦੇ ਆ। ਜਦੋਂ ਫਿਰ ਪੂਰਾ ਏਰੀਆ ਦੇ ਵਿੱਚ ਸਕੂਲ ਵਗੈਰਾ ਬਣ ਜਾਂਦੇ ਆ, ਫਿਰ ਬੱਚੇ ਘਟਣੇ ਸ਼ੁਰੂ ਹੋ ਜਾਂਦੇ ਆ ਤੇ ਫਿਰ ਹਾਂਜੀ ਇਸ ਕਰਕੇ ਵੀ ਉਹ ਪੋਰਟੇਬਲ ਨਵਿਆਂ ਦੇ ਵਿੱਚ ਵੀ ਰੱਖ ਦਿੱਤੇ ਜਾਂਦੇ, ਵੀ ਬਾਅਦ 'ਚ ਜਦੋਂ ਬੱਚੇ ਘਟਣਗੇ ਤੇ ਫਿਰ ਉਹ ਪੋਰਟੇਬਲ ਚੁੱਕ ਲਏ ਜਾਣਗੇ। ਥੋੜ੍ਹਾ ਜਿਹਾ ਅਸੀਂ ਬੱਸ ਟਰਾਂਸਪੋਰਟੇਸ਼ਨ ਦੀ ਗੱਲ ਕਰਨਾ ਚਾਹੁੰਦੇ ਹਾਂ ਜੀ। ਵਾਰਡ 9, 10, ਵਾਰਡ 7, 8, ਵਾਰਡ 3, 4 ਸਾਰੇ ਬਰੈਂਪਟਨ ਦੇ ਵਿੱਚ, ਪੀਲ ਰੀਜਨ ਦੇ ਵਿੱਚ ਬਹੁਤ ਸਾਰੇ ਪੇਰੈਂਟਸ ਜਿਹੜੇ ਕੰਪਲੇਂਟਸ ਵਗੈਰਾ ਕਰਦੇ ਆ। ਕੈਰੀ, ਵਟ ਕੈਨ ਯੂ ਟੈਲ ਅਬਾਊਟ ਬੱਸ ਟਰਾਂਸਪੋਰਟੇਸ਼ਨ ਸਪੈਸ਼ਲੀ ਇਨ ਵਾਰਡ 7 and 8? What type of feedback or complaints are you getting from the parents? I am getting some calls on busing, relative to where the bus stops are located. I've actually been out to a few sites, to witness.
busing around schools as well can be a bit problematic. And you know, generally those issues, they go to Stopper, and they, you know, do the best that they can, you know, for busing. They try to have the most direct route possible. They try to have a limited number of stops because they do have a timeline, you know, to get students to school on time. So quite often I get calls for, you know, can the bus stop here, you know, here, and you know, less stops gets the students to school quicker and on time. With the bad weather now, I'm getting a lot of calls relative to snowbanks near the school buses and it being a safety concern, concern for students as well. But what I'm finding so far is that busing is a popular, ongoing issue. Okay. That's for sure. And Kathy, how is the situation in your wards, Ward 3 and 4? Yeah, very similar. But one of the problems I have in my ward too is that sometimes when a school is being built, the area, the kids don't qualify for busing, and but because of the construction, it's not deemed safe for the kids to walk to the school. So the board provides busing until construction along major roads or the school routes are completed, and then the kids have to now walk to school once it's complete and deemed safe. So there's always a big uproar because, you know, they say, oh, why are you taking away busing? But it was a temporary situation just to alleviate and really for the safety of the children, right? So that's a big complaint there. Also, one thing I'd like to mention that the board, we looked at the distances that kids had to walk to qualify for busing, and we actually reduced it. Last year it was reduced. So, you know, so we are trying to, you know, accommodate parents as best we can. And with the finite pot of money that we have, we try and juggle, you know, funding different programs. ਸਿੰਘ ਢਿੱਲੋਂ ਆਏ ਸੀ ਪ੍ਰੋਗਰਾਮ ਦੇ ਵਿੱਚ ਤੇ ਉਹ ਦੱਸ ਕੇ ਗਏ ਸੀ ਕਿ ਤੁਹਾਡਾ ਜਿਹੜਾ ਪ੍ਰੋਪਰਟੀ ਟੈਕਸ ਆ ਉਹਦੇ ਵਿੱਚੋਂ 18% ਆ ਜਿਹੜਾ ਇਹ ਐਜੂਕੇਸ਼ਨ ਦੇ ਲਈ ਜਾਂਦਾ। ਹਰਕੀਰਤ ਦੱਸੋ, ਇਹ ਬਜਟ ਦੀ ਕੈਥੀ ਥੋੜੀ ਪ੍ਰੋਬਲਮ ਦੱਸ ਰਹੇ ਆ, ਪਰ ਇੱਕ ਤੇ ਸਮੁੱਚੇ ਰੂਪ ਦੇ ਵਿੱਚ ਦੱਸਦੇ ਹੋ $1 ਬਿਲੀਅਨ ਤੋਂ ਵੀ ਸ਼ਾਇਦ ਜ਼ਿਆਦਾ ਦਾ ਤੁਹਾਡਾ ਬਜਟ ਹੈ ਵੀ ਬਸਿੰਗ ਵਗੈਰਾ ਲਈ ਤੇ ਬਾਕੀ ਸਾਰੇ ਸਿਲਸਿਲੇ ਚਲਾਉਣ ਦੇ ਲਈ ਬੋਰਡ ਦੇ ਕੋਲ ਇਨਫ ਬਜਟ ਆ ਜਾਂ ਜ਼ਿਆਦਾ?